सम्मान जो गुरुस्वारियों, वाहगुरु जी का खालसा, वाहगुरु जी की फतेह। अज असी साहिब श्री गुरु गोबिंद सिंह महाराज सच्चे पातशाह जी दे पावन जीवन, उन्हां दी शख्सियत, उन्हां दी देन आप जी दे नाल विचारां सांझियां कर रहे हां। सच्चे पातशाह फौजां वाले, कलगियां वाले, बाजां वाले, रंजीत नगारे वाले, किन्ने क नाम हन सतगुरु पातशाह जी दे जिहड़े शब्दां दे विच नहीं बन्ने जा सकदे। धर्म दा फिलोसफर, एक वड्डे चिंतक, एक वड्डे मनो विज्ञानी, धर्म ते धर्मियां दे रक्षक, दुष्टां दा नाश करन वाले, मानव जाति दे हमदर्द, किन्नियां गलत क्वालिटीज हन, किन्ने गुण हन जिहड़े एक शख्सियत विच लभणे असंभव हन। लेकिन कलगीधर पातशाह सारे गुणा के मालिक हैं। जिथे आप जी एक अकाल पुरख के आशिक सन, उथे जदों संगत विच कीर्तन करते तो संगतां का मन मोह लेंदे। इस वास्ते ही लाला दौलत राय आरिया ने इको गल कह के ये गल खत्म की कि सतगुरु पातशाह तेरा सानी लभना संसार विच मुश्किल है, किनियां क सिफतां तेरिया हैं, बस एको शब्द है साहिबे कमाल, तू सारिया शख्सियतों का मालिक है। आओ इस महान सतगुरु जी के पावन जीवन इतिहास, और उन्हां दियां जीवन दियां घटनावां, वीर प्रिंसीपल चरणजीत सिंह जी सिख मुशीकाले आनंदपुर साहब तो सरवण करिए। बेनती कर रहे हैं वीर जी, कृपा करो वीर चरणजीत सिंह जी, अज दे विचार शुरू करो जी। वाहगुरु जी का खालसा, वाहगुरु जी की फतेह। वाहिगुरु जी, एक ओंकार सतनाम करता पुरख निर्भउ निर्वैर अकाल मूरत अजूनी सैभं गुर प्रसाद बलिहारी गुर अपने द्योहारी सदवार जिन मानस ते देवते किए करत न लागी वार। परम सत्कार योग गुरु प्यारी साध संगत जीओ, आप सारिया संगतां सारे वीर रल मिल के सिख मिशनरी कॉलेज लुधियाणा वालों जिहड़ी रोजाना ही गुरमत क्लास चलती है, सारी संगत दे रूप विच इकट्ठे होए हो, फतेह नाल सांझ पाइए। आखो जी वाहिगुरु जी का खालसा, वाहिगुरु जी की फतेह। साहिबे कमाल साहिब श्री गुरु गोबिंद सिंह सतगुरु सच्चे पातशाह महाराज, इन्हां दे पावन पवित्र जीवन, इन्हां दियां पावन सिखियावां, उन्हां नूं वाचना है ते सतगुरु सच्चे पातशाह आप कृपा करन। जिस तरह सत्कारयोग वीर जी सरदार हरजीत सिंह जी, उन्हां ने आप जी नूं सारिआं नूं दस्सिआ कि सतगुरु सच्चे पातशाह महाराज जिथे चिंतक भी सन, मनोविग्ञानी भी सन, साहिबे कमाल शब्द भी उन्हां नाल लाया जांदा है, ते सतगुरु सच्चे पातशाह महाराज दा जीवन संसारिक तौर ते 42 कु साल दी उम्र, ते सतगुरु सच्चे पातशाह ने जिहड़े अहम कार्ज कीते ओह वाकई दुनिया दे इतिहासकार जदों देखदे ने ते सारे दंग रह जांदे ने। इस करके तां कहा जांदा है कि गुरु गोबिंद सिंह पातशाह महाराज दे प्रिंसीपल सतबीर सरहंद जिक्र कीता ना, बहुपक्खी जीवन नूं जे वाचना होवे ते सानूं सोचां दे इक तेज रफ्तार घोड़े दे उत्ते सवार होना पैणा, ते सतगुरु सच्चे पातशाह दा जीवन शायद फिर भी ना वाचिया जावे। ते जिस तरह अल्लाह यार खां ने एक बड़ी प्यारी लिखत लिखी है, वो कहिंदा है कि इंसाफ करे जी में जमाना तो यकीन है, कह दो कि गोबिंद सिंह का कोई सानी ही नहीं, करतार की सुगंध व नानक की कसम है, जितनी भी हो गोबिंद की तारीफ वो कम है। अगली गल बड़ी प्यारी लिखी, कहिंदा मैं लिखत लिखदा शायर लिख लेना, शेर लिखदा मैं, मेरे कलम दे विच ताकत बहुत है, हर चंद मेरे हाथ में पुरजोर कलम है। कहिंदा मेरे हाथ दे विच कलम है ते बहुत कुछ लिख दिंदी है ये कलम, पर कहिंदा धन गुरु गोबिंद सिंह पातशाह महाराज तुहाडी उस्तत लिखणी होवे, हर चंद मेरे हाथ में पुरजोर कलम है, साहिब के लिखो बस पताबे कहाँ रकम है। फिर उन्हें बड़ी प्यारी रचना लिखी, कहिंदा है
एक आंख से क्या बुलबुला कुल बहर को देखे, एक बूंद उस समुंदर दा परला किनारा नहीं देख सकती, समुंदर दियां लहरां नूं नहीं देख सकती, समुंदर दी गहराई नूं नहीं देख सकती। एक आंख से क्या बुलबुला कुल बहर को देखे लहर को देखे जा मंझ धार को देखे। कहिंदा किहड़ा पक्ष कलगीधर पातशाह महाराज दे जीवन दा जिहड़ा उह वाचिया जावे। इसे करके विद्वानां ने कहा सतगुरु जदों आनंदपुर साहिब देखदे आ प्रसादी हाथी कोले घोड़ा कोले नीला, सतगुरु सीस उत्ते चौर हो रहा है, तुसी एक शहनशाह दे रूप चो। सतगुरु जदों माछीपाड़े दे जंगल च देखदे आ जामा लीरो लीरे, ते सतगुरु टिंड दा सराहना लिया होया, तुसी एक थके हुए मुसाफर दे रूप दे विचो। पौंटा साहब दी धरती ते कहिंदे देखदे आ ते सतगुरु जले हरी थले हरी जां अकाल उस्तत सवैये रच के एक कवि दे रूप दे विचो, ते सतगुरु जदों पंघाणी दे जंग दे विच हरी चंद हंडूरीए दा तीर नाल विन्न दिंदे हो, ते जदों चमकौर दी कड़ी दे विच वाचदे आ तीरां दी वरखा करदे हो एक योधे दे रूप दे विचो। आनंदपुर साहब दी धरती ते सतगुरु जदों खंडे बाटे दी पौल दित्ती, खालसा पंथ साजिया 30 मार्च 1699 दी विसाखी, सतगुरु पंजां नूं जिथे अमृत छका के गुरु बनाया, ते उत्थे आपे गुर चेला दा सिद्धांत कौम दी झोली दे विच पा के पंजां कोलों आप अमृत दी दात लई एक जाचक दे रूप चो, ते जदों सरहंद ते चमकौर वल झात मारदे आ चमक है मेहर की चमकौर तेरे जरों में जहीं से सितारे बन के गए आसमां के लिए, ते सतगुरु चमकौर ते सरहंद दे विच पुत्र वार के एक दाते दे रूप दे विचो। सतगुरु केड़ा पक्ष तुहाडे जीवन दा लिखिया जावे? सतगुरु धन गुरु गोबिंद सिंह पातशाह महाराज बहुपक्खी शख्सियत दे मालक ने, सतगुरु चुंबकी शख्सियत दे मालक ने धन गुरु गोबिंद सिंह पातशाह महाराज। सतगुरु धन गुरु गोबिंद सिंह पातशाह महाराज पटना साहब की धरती ते आगमन हुंदा है, प्रकाश हुंदा है 22 दसंबर सन 1666। ते जदों पहले 10 सालां नूं कलगीधर पातशाह महाराज दे जीवन दे विच देखदे आ ते सतगुरां दे जीवन दे विच कौतक भी ने, पटना साहब दी धरती ते भी बड़े प्यारे कौतक कीते कलगीधर पातशाह महाराज ने, ते सतगुरु आनंदपुर साहब दी धरती ते आउंदे आ इत्थे भी कौतक करदे आ। पहले 10 सालां दे विच सतगुरु पातशाह महाराज दे जीवन दे विच जे संसारक तौर ते असीं देखदे आ ते सुख भी आ ते आपां दुख भी कह सकदे आ संसारक तौर ते, पर अजे कुर्बानी है धन गुरु तेग बहादुर पातशाह महाराज दी। पहला तो इतिहास का यह बड़ा वड्डा पक्ष जिहड़ा साडे कौम दे लई जां साडे वर्गे नौजवानों लई जां साडी पनीरी लई सिक्ख्यादायक आ कि किस तरीके दे नाल धन गुरु तेग बहादुर पातशाह महाराज जदों सन 1665 दे अखीर ते प्रचारक दौरिया ते जाते आ ते घर दे विच पुत्तर दे आगमन दी खबर मिलदी है, ते सतगुरु सच्चे पातशाह महाराज ने मोह दियां तंदां दे विच आप सतगुरु सच्चे पातशाह मोह तो दूर ते उस मार्ग नूं किस तरीके नाल सानूं समझाया, ते सतगुरु सच्चे पातशाह महाराज ने गोबिंद राय नाम रखिया। और पिता ते पुत्तर दा मिलाप तकरीबन 4.25 साल दी उम्र हुंदी, और जदों आपां इतिहासिक ग्रंथां नूं पढ़दे हां किताबां नूं पढ़दे हां ते पिता ते पुत्तर शरीरक तौर ते इकट्ठे जिहड़ा आपां कह लईए घर दे विच इकट्ठे रहना मिलाप रहना उह 2.5 तों 3 साल दा बणदा है। पिता धन गुरु तेग बहादुर ते पुत्तर कलगीधर पातशाह गोबिंद राय सतगुरु सच्चे पातशाह महाराज। जिहड़ा सिद्धांत गुरु तेग बहादुर पातशाह महाराज ने दिता पै काहू को देत ने नह पै मान तान, सतगुरु आप भी जिथे पूर्व दे लोकां दा असाम दी धरती ते जाके जिथे लोकां नूं डर तों रहत प्रचारक दौरे कर करके उत्साह कीता, उत्थे किन्नी वड्डी कमाल दी घटना दा जिक्र आउंदा है, क्योंकि गुरु तेग बहादुर पातशाह महाराज दा आनंद कारज 1632 च हुंदा है। घर दे विच पुत्तर सन 1666 33 तों 34 साल दा समां, ते पटने दा नवाब अहलकार आउंदा है। इतिहासिक घटना तकरीबन सानूं पता है, पटना निवासी सिर झुकाउंदे आ पर सतगुरु उस समय अणख नाल खड़दे, उम्र बड़ी छोटी आ, ते कुछ चिट्ठी लिख दिंदे आ धन गुरु तेग बहादुर पातशाह महाराज नूं कि बागी नहीं होना चाहीदा, पुत्तर दा आगमन भी 34 साल बाद होया, तुसीं समझाओ। गुरु साहब हुक्मनामा भेजदे आ कि गोबिंद जो किया सो भला किया, अहलकार आए अवल तो अहलकार आए, पवंदी देना सरहंदी ना देना, जे इहो जे अहलकार जिहड़े केवल जुल्म करदे ने जां केवल मत्था टकाउंदे ने सतगुरु कहिंदे इहनां नूं सिर आले पासे ना बिठायो। दो पक्ष किन्ने कमाल दे, इक तां पुत्तर दा आगमन इन्ने समें बाद होणा
ਤੇ ਦੂਸਰਾ ਦ੍ਰਿੜਤਾ ਕਿੰਨੀ ਕਮਾਲ ਦੀ ਗੁਰੂ ਤੇਗ ਬਹਾਦਰ ਪਾਤਸ਼ਾਹ, ਤੇ ਇੱਧਰ ਅਣਖ ਕਿੰਨੀ ਕਮਾਲ ਦੀ ਹੈ ਧੰਨ ਗੁਰੂ ਗੋਬਿੰਦ ਰਾਏ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਪਟਨੇ ਦੀ ਸੰਗਤ ਸਤਿਗੁਰੂ ਬਚਪਨ ਦੇ ਵਿੱਚੋਂ ਹੀ ਕਿਸ ਤਰੀਕੇ ਨਾਲ ਪਿਆਰ ਕਰ ਰਹੇ ਨੇ, ਤੇ ਉਸ ਪਿਆਰ ਜਿਹੜਾ ਬਚਪਨ ਦੇ ਵਿੱਚੋਂ ਹੀ ਕੀਤਾ ਜਾ ਰਿਹਾ ਹੈ ਗੁਰੂ ਪਿਆਰਿਓ, ਉਹਦੇ ਵਿੱਚ ਕੋਈ ਵਿਤਕਰਾ ਨਹੀਂ ਹੈ। ਉੱਥੇ ਰਾਜਾ ਫਤਿਹ ਚੰਦ ਮਹਿਣੀ, ਉਹਦੀ ਪਤਨੀ, ਉਹਨਾਂ ਦੇ ਮਹਿਲਾਂ 'ਚ ਜਾਣਾ, ਉਹਦੀ ਗੋਦ 'ਚ ਬਹਿਣਾ, ਉਹਨੂੰ ਮਾਂ ਕਹਿ ਕੇ ਸਤਿਕਾਰ ਕਰਨਾ, ਪੰਡਿਤ ਸ਼ਿਵਦੱਤ ਦਾ ਗੁਰੂ ਸਾਹਿਬ ਦਾ ਭੌਰਾ ਬਣ ਜਾਣਾ, ਗੁਰੂ ਸਾਹਿਬ ਦਾ ਸਤਿਕਾਰ ਕਰਨਾ, ਇਹ ਸਤਿਗੁਰ ਸੱਚੇ ਪਾਤਸ਼ਾਹ ਦੇ ਕੌਤਕ ਆ ਬਚਪਨ ਦੇ ਵਿੱਚ। ਸਤਿਗੁਰੂ ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਆ ਤੇ ਕੁਝ ਸਮਾਂ ਪੈਂਦਾ ਹੈ, ਇਹ ਤਸਵੀਰ ਬੜੀ ਪਿਆਰੀ ਬਣਦੀ ਆ ਇਤਿਹਾਸ ਦਾ, ਇਹ ਬੜਾ ਪਿਆਰਾ ਪੇਜ ਆ ਕਿ ਜਦੋਂ ਸਮਾਂ ਆਉਂਦਾ ਏ ਕਿ ਕਸ਼ਮੀਰ ਦੇ ਪੰਡਿਤ ਦੁਖੀ ਬਿਪਰ ਚੱਲ ਆਏ ਪੁਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਆ, ਤੇ ਕਈ ਵਾਰੀ ਸੋਚਦੇ ਹਾਂ ਵੀ ਜਦੋਂ ਦਰਬਾਰ 'ਚ ਬੈਠੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ 9 ਸਾਲ ਦੀ ਉਮਰ ਆ, ਗੁਰੂ ਤੇਗ ਬਹਾਦਰ ਮਹਾਰਾਜ ਨੇ ਜਦੋਂ ਕਿਹਾ ਕਿ ਕਹਿ ਦਿਓ ਕਿ ਜੇ ਗੁਰੂ ਸਾਹਿਬ ਨੂੰ ਤੁਸੀਂ ਗੁਰੂ ਨੂੰ ਇਸਲਾਮ 'ਚ ਲੈ ਆਓਗੇ ਤੇ ਸਾਰੇ ਹੀ ਅਸੀਂ ਇਸਲਾਮ ਦੇ ਧਾਰਨੀ ਹੋ ਜਾਵਾਂਗੇ, ਵਾਅਦਾ ਮਈ 'ਚ ਕੀਤਾ, ਸ਼ਹੀਦੀ ਜਾ ਕੇ ਨਵੰਬਰ ਦੇ ਵਿੱਚ ਹੁੰਦੀ ਆ, 6 ਮਹੀਨੇ ਦਾ ਇਹ ਸਮਾਂ ਹੈ। ਕਮਾਲ ਦੀ ਗੱਲ ਆ, ਪਿਤਾ ਪੁੱਤਰ ਸਾਹਮਣੇ ਆ, ਪਤਨੀ ਮਾਤਾ ਗੁਜਰ ਕੌਰੇ ਤੇ ਆਪਣੀ ਮਾਂ ਬੇਬੇ ਮਾਤਾ ਨਾਨਕੀ ਵੀ ਆ, ਤੇ ਸਾਰਾ ਕੁਝ ਸਾਹਮਣੇ, ਅੱਖਾਂ ਦੇ ਵਿੱਚ ਸਾਹਮਣੇ ਆ ਸਾਰਾ ਕੁਝ, ਪਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਕੌਮ ਦੇ ਲਈ ਕਿੱਡਾ ਵੱਡਾ ਮਾਰਗ ਦਰਸ਼ਕ ਕੀਤਾ ਕਿ ਉਹਨਾਂ ਮੋਹ ਦੀਆਂ ਤੰਦਾਂ ਨੂੰ ਉੱਥੇ ਵੀ ਨਹੀਂ ਆਣ ਦਿੱਤਾ। ਹੁਣ ਇਹ ਬੜੀ ਕਮਾਲ ਦੀ ਗੱਲ ਹੈ ਜਿੱਥੋਂ ਕਲਗੀਧਰ ਪਾਤਸ਼ਾਹ ਮਹਾਰਾਜ 9 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਤੇ ਬਹਿੰਦੇ ਆ। ਸਤਿਗੁਰੂ ਗੁਰਤਾ ਗੱਦੀ ਤੇ ਬਹਿੰਦੇ ਆ, ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ, ਡਿੱਗੈ ਨਾ ਡੋਲੈ ਦ੍ਰਿੜ ਕਰ ਰਹੇ ਹੋ ਪੂਰਨ ਹੋਏ ਤ੍ਰਿਪਤਾਨੀ, ਤੇ ਇਹਨਾਂ ਸਿਧਾਂਤਾਂ ਨੂੰ ਕਿਸ ਤਰੀਕੇ ਨਾਲ ਸਤਿਗੁਰਾਂ ਨੇ ਆਪਣੇ ਜੀਵਨ ਦੇ ਵਿੱਚ ਢਾਲਿਆ ਤੇ ਕੌਮ ਨੂੰ ਅੱਗੇ ਪੂਰਨੇ ਪਾਏ, ਆਨੰਦਪੁਰ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਅਕਾਲ ਬੁੰਗਾ ਸਾਹਿਬ ਦੀ ਥਾਂ ਤੇ ਖੜੇ ਹੋਏ ਆ, 9 ਸਾਲ ਦੀ ਉਮਰ ਏ, ਮਾਤ ਗੁਜਰ ਕੌਰ ਨਾਲ, ਬੇਬੇ ਮਾਤਾ ਨਾਨਕੀ ਨਾਲ ਏ, ਤੇ ਸਤ ਸੰਗਤ ਸਾਹਮਣੇ ਅੰਗੀਠਾ ਚਿਣਿਆ ਜਾ ਰਿਹਾ, ਸੀਸ ਦਾ ਸੰਸਕਾਰ ਹੋਣਾ, ਕੌਮ ਨੂੰ ਭਾਣੇ ਦੇ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਹੈ। ਇਹ 9 ਸਾਲ ਦੀ ਉਮਰ ਤੱਕ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਜੀਵਨ ਦੇ ਵਿੱਚ ਆਪਾਂ ਇਹ ਕਹਿ ਲਈਏ ਵੀ ਕੌਤਕ ਵੀ ਕਈ ਪ੍ਰਕਾਰ ਦੇ, ਤੇ ਸਤਿਗੁਰਾਂ ਦੇ ਜੀਵਨ ਦੇ ਵਿੱਚ ਜਿਹੜਾ ਗੁਰਤਾ ਗੱਦੀ ਤੇ ਬੈਠਣ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਜੀਵਨ ਦੇ ਵਿੱਚ ਆਪਣੇ ਪਿਤਾ ਦਾ ਸੀਸ ਆਣਾ ਤੇ ਉਹਨੂੰ ਦੇਖ ਕੇ ਨਾ ਡੋਲਣਾ, ਇਹ ਬੜੀ ਵੱਡੀ ਘਟਨਾ ਹੈ। ਹੁਣ ਕਮਾਲ ਦੀ ਗੱਲ ਹੈ ਵੀ ਇਸ ਤੋਂ ਅੱਗੇ ਗੁਰੂ ਸਾਹਿਬ ਜੀ ਨੇ ਜਿਹੜੇ ਪੂਰਨੇ ਪਾਏ ਆ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਨਹੀਂ ਵੀ ਆਰਾਮ ਨਾਲ ਬੈਠ ਗਏ, ਕਿੰਨੀ ਇਹ ਦੋ ਗੱਲਾਂ ਸਾਡੇ ਸਾਹਮਣੇ ਆਉਂਦੀਆਂ, ਜਦੋਂ ਗੁਰੂ ਹਰਗੋਬਿੰਦ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ 11 ਸਾਲ ਦੀ ਉਮਰ ਸੀ, ਪਿਤਾ ਜੀ ਸ਼ਹੀਦ ਹੁੰਦੇ ਆ ਤੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰ ਦਿੰਦੇ ਆ, ਤੇ ਸਤਿਗੁਰਾਂ ਦੇ ਸਾਹਮਣੇ ਇਹ ਸਾਰਾ ਇਤਿਹਾਸ ਚਾਨਣ ਮੁਨਾ ਰਹੇ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਗੁਰਤਾ ਗੱਦੀ ਤੋਂ ਬਾਅਦ ਜਿਹੜੇ 3 ਅਹਿਮ ਕਾਰਜ ਕੀਤੇ ਨਾ, ਉਹ 3 ਅਹਿਮ ਕਾਰਜਾਂ ਦੇ ਵਿੱਚ ਦ੍ਰਿੜਤਾ ਵੀ ਆ, ਉਹਨਾਂ 3 ਅਹਿਮ ਕਾਰਜਾਂ ਦੇ ਵਿੱਚ ਨਿਡਰਤਾ ਵੀ ਹੈ, ਅਣਖ ਵੀ ਆ, ਤੇ ਸਿਧਾਂਤਕ ਤੌਰ ਤੇ ਜਿਹੜੀ ਅਹਿਮ ਗੱਲ ਸੀ ਸਿੱਖੀ ਦੇ ਸਿਧਾਂਤਕ ਤੌਰ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਹੜਾ ਪ੍ਰਚਾਰ ਕਰਦੇ ਪਏ, ਉਹ ਬੜੀ ਵਿਲੱਖਣ ਘਟਨਾਵਾਂ ਹੁੰਦੀਆਂ। ਇਹਨਾਂ 'ਚ 3-4 ਘਟਨਾਵਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਇਹ ਆਉਂਦੀ, ਸਨ 1670 ਦੇ ਕਰੀਬ ਸ਼ਹੀਦੀ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਔਰੰਗਜ਼ੇਬ ਨੇ ਜਦੋਂ ਹੁਕਮ ਕੀਤਾ ਸੀ ਕਿ ਰਾਗ ਦਰਬਾਰ ਦੀ ਮਨਾਹੀ ਕਰ ਦਿੱਤੀ ਗਈ, ਸ਼ਹੀਦੀ ਤੋਂ ਬਾਅਦ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਹ ਹੁਕਮ ਜਾਰੀ ਕੀਤਾ ਜਿੰਨੇ ਵਿਦਵਾਨ ਨੇ ਉਹਨਾਂ ਨੂੰ ਆਨੰਦਪੁਰ ਸਾਹਿਬ ਦੀ ਧਰਤੀ ਤੇ ਲਿਆਂਦਾ ਜਾਵੇ, ਤੇ ਜਿੰਨਾ ਉਹਨਾਂ ਦਾ ਖਰਚਾ ਉਹ ਵੀ ਕੀਤਾ ਜਾਵੇ, ਉਹ ਖਰਚੇ ਤੋਂ ਡਰਨਾ, ਆਨੰਦਪੁਰ ਸਾਹਿਬ ਤੋਂ ਖਰਚਾ ਦੇ ਕੇ ਤੋਰਾਂਗੇ। ਇੱਥੇ ਸਤਿਗੁਰੂ ਕਿਉਂਕਿ ਆਪ ਤਾਊ ਆਪ ਮਿਰਦੰਗ ਕਲਗੀਧਰ ਪਾਤਸ਼ਾਹ ਬੜਾ ਸੁੰਦਰ ਸਜਾਉਂਦੇ ਸੀ, ਆਪ ਕੀਰਤਨ ਬਹੁਤ ਅੱਛਾ ਸਤਿਗੁਰੂ ਕਰਦੇ ਸੀ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਵਾਕਈ ਆਨੰਦਪੁਰ ਸਾਹਿਬ ਦੀ ਧਰਤੀ ਤੇ ਹਕੂਮਤ ਨੇ ਜਿਸ ਚੀਜ਼ ਦੇ ਉੱਤੇ ਪਾਬੰਦੀ ਲਾਈ ਕਲਗੀਧਰ ਪਾਤਸ਼ਾਹ ਮਹਾਰਾਜ ਨੇ, ਤੇ ਉਸ ਸਮੇਂ ਇਹ ਹੁਕਮ ਕੀਤਾ ਵੀ ਜਿੰਨੇ ਵਿਦਵਾਨ ਪੰਡਿਤ ਏ ਉਹ ਸਾਰੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਉਣ, ਇੱਥੇ ਕੀਰਤਨ ਹੋਵੇਗਾ, ਇੱਥੇ ਰਾਗ ਜਿਹੜਾ ਉਹ ਗਾਇਆ ਜਾਵੇਗਾ। ਪਹਿਲੇ ਨੰਬਰ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਇਹ ਦ੍ਰਿੜਤਾ ਸੀ, ਇਹ ਅਣਖ ਸੀ, ਇਹ ਬਹਾਦਰੀ ਸੀ। ਦੂਸਰੇ ਨੰਬਰ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਲੰਗਰ ਬੜੇ ਚੱਲਦੇ ਸੀ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਸਾਂਝਾ ਲੰਗਰ ਤਿਆਰ ਕਰ ਦਿੱਤਾ। ਭਾਈ ਇਹ ਸਤਿਗੁਰਾਂ ਨੇ ਇੱਕ ਕੌਤਕ ਕੀਤਾ ਸੀ, ਕੌਤਕ ਇਸ ਕਰਕੇ
ਵੀ ਸਾਂਝਾ ਲੰਗਰ ਇਸ ਕਰਕੇ ਵੀ ਹੁਣ ਘਰ ਘਰ 'ਚ ਚੁੱਲ੍ਹਾ ਨਹੀਂ ਬਣੇਗਾ, ਚੁੱਲ੍ਹਾ ਨਹੀਂ ਬਲੇਗਾ, ਤੇ ਸਾਰੇ ਇੱਕੋ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਛਕਣਗੇ। ਉਹਦੇ ਪਿੱਛੇ ਕਾਰਨ ਸੀ ਕਿਉਂਕਿ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਜ਼ਿਕਰ ਕੀਤਾ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਬੱਧਾ ਚੱਟੀ ਦੀ ਜਿੱਥੇ ਗੱਲ ਆ ਜਾਂਦੀ, ਕੁਝ ਇਦਾਂ ਦੇ ਸੱਜਣ ਜਿਹੜੇ ਉੱਚ ਜਾਤੀਏ ਜਾਂ ਆਪਣੇ ਆਪ ਨੂੰ ਬਾਹਮਣ ਅਖਵਾਉਂਦੇ ਸੀ, ਜਦੋਂ ਸਾਂਝੇ ਲੰਗਰ ਦੀ ਗੱਲ ਆਉਂਦੀ ਸੀ ਤੇ ਸਾਂਝੇ ਲੰਗਰ ਦੇ ਵਿੱਚ ਪਿਛਾਂਹ ਹਟ ਜਾਂਦੇ, ਤੇ ਘਰ ਘਰ ਜਾ ਕੇ ਜਦੋਂ ਇਹ ਹੁਕਮ ਜਾਰੀ ਹੋ ਗਿਆ ਕਿ ਇੱਕੋ ਲੰਗਰ ਆਏਗਾ, ਫਿਰ ਉਹ ਥੋੜਾ ਜਿਹਾ ਪਿੱਛੇ ਹਟੇ। ਪਰ ਸਤਿਗੁਰਾਂ ਨੇ ਇੱਕ ਪ੍ਰੀਖਿਆ ਕਰਨ ਦੇ ਲਈ, ਇਹ ਵੀ ਇਤਿਹਾਸ ਦੀਆਂ ਕੁਝ ਕਿਤਾਬਾਂ 'ਚ ਜ਼ਿਕਰ ਆਉਂਦਾ ਹੈ ਕਿ ਕੁਛ ਨਾ ਕੁਛ ਮਾਇਆ ਦੇਣੀ ਸ਼ੁਰੂ ਕਰ ਦਿੱਤੀ, ਜਿਹੜਾ ਲੰਗਰ ਜਾ ਕੇ ਪ੍ਰਸ਼ਾਦਾ ਛਕੇਗਾ। ਇਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਵੀ ਕੀਤਾ ਸੀ, ਆਪ ਸਾਰੇ ਜਾਣਦੇ ਹੋ। ਤੇ ਫਿਰ ਜਿੰਨੇ ਇਹ ਸੀ ਆਪਣੇ ਆਪ ਨੂੰ ਉੱਚ ਜਾਤੀਏ ਕਹਾਉਂਦੇ ਸੀ, ਆ ਕੇ ਲੰਗਰ ਦੇ ਵਿੱਚ ਬੈਠਣੇ ਸ਼ੁਰੂ ਹੋ, ਪਰ ਅੰਦਰੇ ਅੰਦਰ ਕਿਤੇ ਨਾ ਕਿਤੇ ਈਰਖਾ ਸੀ। ਉਹ ਈਰਖਾ ਜਿਹੜੀ ਪਹਾੜੀ ਰਾਜਿਆਂ ਤੱਕ ਪਹੁੰਚ ਕਰਦੇ ਪਏ ਸਨ ਕਿ ਸਤਿਗੁਰੂ ਪਾਤਸ਼ਾਹ ਨੇ ਹੁਣ ਤਾਂ ਲੰਗਰ ਵੀ ਸਾਂਝਾ ਕਰ ਦਿੱਤਾ ਤੇ ਇਹ ਤਾਂ ਕੰਮ ਸਾਡੀ ਉਲਟੀ ਹੋ ਗਈ, ਸਾਰਾ ਕੰਮ ਉਲਟਾ ਹੋ ਗਿਆ। ਤੀਸਰੇ ਨੰਬਰ ਤੇ ਪਹਿਲਾਂ ਵਿਦਵਾਨਾਂ ਨੂੰ ਬੁਲਾਉਣਾ, ਉਹਨਾਂ ਦੇ ਕਦਰਦਾਨ, ਦੂਸਰੇ ਨੰਬਰ ਤੇ ਲੰਗਰ ਸਾਂਝਾ ਕਰਤਾ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ, ਤੀਜੇ ਨੰਬਰ ਤੇ ਜਿਹੜਾ ਭਾਈ ਸਾਹਿਬ ਉਹਨਾਂ ਨੇ ਜ਼ਿਕਰ ਕੀਤਾ, ਰਣਜੀਤ ਨਗਾਰਾ ਆਨੰਦਪੁਰ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਤਿਆਰ ਕੀਤਾ। ਇਸੇ ਕਰਕੇ ਤਾਂ ਇਤਿਹਾਸਕਾਰ ਮੈਕਗ੍ਰੇਗਰ ਲਿਖਦਾ ਹੈ ਨਾ ਵੀ ਜਦੋਂ ਨਗਾਰਾ ਹੀ ਤਿਆਰ ਹੋ ਗਿਆ ਤੇ ਗੁਰੂ ਸਾਹਿਬ ਨੇ ਆਪਣੇ ਆਪ ਦੇ ਵਿੱਚ ਇੱਕ ਰਾਜ ਸਥਾਪਿਤ ਕਰ ਲਿਆ ਸੀ। ਸਤਿਗੁਰ ਸੱਚੇ ਪਾਤਸ਼ਾਹ ਨੇ ਰਣਜੀਤ ਨਗਾਰਾ ਤਿਆਰ ਕੀਤਾ। ਜਿਹੜੀਆਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਹ ਚੀਜ਼ਾਂ ਦਿੱਤੀਆਂ, ਆਪਾਂ ਬਾਜਾ ਵਾਲੇ ਕਿਹਾ, ਆਪਾਂ ਨੀਲੇ ਦੇ ਸ਼ਾਹ ਸਵਾਰ ਕਿਹਾ, ਸਤਿਗੁਰ ਸੱਚੇ ਪਾਤਸ਼ਾਹ ਦੇ ਦਰਬਾਰ 'ਚ ਪ੍ਰਸਾਦੀ ਹਾਥੀ ਰਾਜਾ ਰਤਨ ਰਾਏ ਵੱਲੋਂ ਭੇਟਾ ਕੀਤਾ, ਪੰਜ ਕਲਾ ਸ਼ਸਤਰ ਸਤਿਗੁਰ ਸੱਚੇ ਪਾਤਸ਼ਾਹ ਨੀਲੇ ਪਿੰਡ ਦੀ ਸੰਗਤ ਵੱਲੋਂ ਭੇਟਾ ਕੀਤਾ ਹੋਇਆ ਨੀਲਾ ਘੋੜਾ। ਇਹ ਨੀਲਾ ਪਿੰਡ ਉੱਚ ਪਿੰਡ ਬਹਾਵਲਪੁਰ ਪਾਕਿਸਤਾਨ ਦੇ ਨੇੜੇ ਪੈਂਦਾ ਹੈ, ਤੇ ਇਹ ਨੀਲਾ ਘੋੜਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੇ ਵਿੱਚ ਸੁਸ਼ੋਭਿਤ ਆ। ਨਗਾਰਾ ਤਿਆਰ ਕੀਤਾ ਗਿਆ, ਇਹ ਆਪਣੇ ਆਪ ਦੇ ਵਿੱਚ ਇੱਕ ਸਤਿਗੁਰ ਸੱਚੇ ਪਾਤਸ਼ਾਹ ਦੀ ਪੂਰੀ ਦੁਨੀਆ ਨੂੰ ਕਹਿ ਲਓ ਜਾਂ ਇਹ ਜਿਹੜੇ ਸ਼ਹਿਨਸ਼ਾਹ ਕਹਿ ਲਓ, ਇਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਇੱਕ ਵੰਗਾਰ ਸੀ। ਕਿਉਂ? ਕਿਉਂਕਿ ਔਰੰਗਜ਼ੇਬ ਨੇ ਹੁਕਮ ਕੀਤਾ ਸੀ, ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ, ਔਰੰਗਜ਼ੇਬ ਨੇ ਉਸ ਸਮੇਂ ਹੁਕਮ ਕੀਤਾ, ਥਾਂ ਥਾਂ ਤੇ ਪ੍ਰਚਾਰ ਹੋਵੇ, ਦਰਬਾਰੀ ਦੇਵਾਂ ਦੇ ਜਿਸ ਮੈਂ ਮਨੁੱਖ ਤਾਈ, ਪੱਗ ਬੰਨਣ ਦਾ ਉਸ ਨੂੰ ਅਧਿਕਾਰ ਹੋਵੇ, ਨਾ ਕੋਈ ਚੜ੍ਹੇ ਘੋੜੇ ਨਾ ਖੜਕਾਏ ਧੌਂਸਾ, ਕੋਈ ਨਾ ਕਿਸੇ ਹੱਥ ਹਥਿਆਰ ਹੋਵੇ, ਘਰ ਬਾਰ ਹੀ ਉਸ ਦਾ ਉਜਾੜ ਦੇਵੋ, ਜਿਹੜਾ ਮੰਨਣ ਤੋਂ ਕਰਦਾ ਇਨਕਾਰ ਹੋਵੇ। ਪਰ ਦਸਮ ਪਿਤਾ ਨੇ ਚੈਲੰਜ ਕਬੂਲ ਕੀਤਾ, ਉਹ ਘੋੜੇ ਤੇ ਫੌਜਾਂ ਚੜ੍ਹਾਉਣ ਲੱਗੇ, ਸਿੰਘ ਗੁਰੂ ਪਿਤਾ ਦੇ ਹੁਕਮ ਨੂੰ ਮੰਨ ਕੇ ਸਿਰਾਂ ਤੇ ਦਸਤਾਰਾਂ ਸਜਾਉਣ ਲੱਗੇ, ਲੋਕੀ ਰੰਗ ਦੀਆਂ ਖੇਡਦੇ ਨੇ ਹੋਲੀਆਂ ਤੇ ਸਿੰਘ ਖੂਨ ਦੇ ਹੋਲੇ ਖਡਾਉਣ ਲੱਗੇ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੇ, ਸਤਿਗੁਰਾਂ ਨੇ ਜਿਹੜੇ ਅਮਨ ਦੇ ਸਮੇਂ ਇੱਥੇ ਕੌਤਕ ਕੀਤੇ ਆਨੰਦਪੁਰ ਸਾਹਿਬ ਦੀ ਧਰਤੀ ਤੇ। ਪਹਿਲੇ ਨੰਬਰ ਤਾਂ ਸਾਰੇ ਹੀ ਇਤਿਹਾਸਕਾਰ ਗੁਰੂ ਸਾਹਿਬ ਨੂੰ ਇੱਕ ਨਿਪੁੰਨ ਯੋਧਾ, ਇੱਕ ਮਹਾਨ ਜਰਨੈਲ ਇਸ ਕਰਕੇ ਵੀ ਕਹਿੰਦੇ ਕਿਉਂਕਿ ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਆਪਾਂ ਦੇਖਦੇ ਹਾਂ ਤੇ ਸਤਲੁਜ ਦੇ ਦਰਿਆ ਦੇ ਕਿਨਾਰਿਆਂ ਦੇ ਉੱਤੇ ਜਿਸ ਤਰੀਕੇ ਨਾਲ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਭ ਤੋਂ ਪਹਿਲਾਂ ਆਨੰਦਗੜ੍ਹ ਕਿਲ੍ਹਾ ਬਣਾਉਣਾ ਤੇ ਆਨੰਦਗੜ੍ਹ ਕਿਲ੍ਹੇ ਤੋਂ ਬਾਅਦ ਬਾਕੀ ਕਿਲ੍ਹਿਆਂ ਦੀ ਉਸਾਰੀ ਕਰਨੀ, ਇਸੇ ਕਰਕੇ ਇਤਿਹਾਸਕਾਰ ਕਹਿੰਦੇ ਵੀ ਕਲਗੀਧਰ ਪਾਤਸ਼ਾਹ ਵਰਗਾ ਕੋਈ ਜਰਨੈਲ ਨਹੀਂ ਸੀ ਹੈਗਾ। ਆਨੰਦਪੁਰ ਸਾਹਿਬ ਦੇ ਨੇੜੇ ਪੰਜ ਕਿਲ੍ਹਿਆਂ ਦੀ ਉਸਾਰੀ ਕਰਨੀ, ਆਨੰਦਗੜ੍ਹ ਸਾਹਿਬ, ਤਾਰਾਗੜ੍ਹ ਸਾਹਿਬ, ਲੋਹਗੜ੍ਹ ਸਾਹਿਬ, ਹੋਲਗੜ੍ਹ ਤੇ ਫਤਿਹਗੜ੍ਹ, ਇਹਨਾਂ ਪੰਜ ਕਿਲ੍ਹਿਆਂ ਨੂੰ ਆਨੰਦਪੁਰ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਵਸਾਉਣਾ ਇੱਕ ਵਿਲੱਖਣ ਦਾਤ, ਇੱਕ ਵਿਲੱਖਣ ਚੀਜ਼ ਹੈ ਜਿਹੜੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਸ ਧਰਤੀ ਦੇ ਉੱਤੇ ਕੀਤੀ। ਜਦੋਂ ਸਤਿਗੁਰੂ ਇਸ ਧਰਤੀ ਤੇ ਵਿਰਾਜਮਾਨ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੇ, ਪਰ ਆਪਣਾ ਭੰਗਾਣੀ ਦੇ ਯੁੱਧ ਤੋਂ ਪਹਿਲਾਂ, ਪਾਉਂਟਾ ਸਾਹਿਬ ਦੀ ਧਰਤੀ ਤੇ ਜਾਣ ਤੋਂ ਪਹਿਲਾਂ, ਸਤਿਗੁਰੂ ਨੇ ਇੱਥੇ ਕੌਤਕ ਵੀ ਬੜੇ ਪਿਆਰੇ ਕੀਤੇ ਆ। ਅਮਨ ਦੇ ਸਮੇਂ ਆਪਾਂ ਕੌਤਕ ਵੀ ਕਹਿ ਸਕਦੇ ਹਾਂ, ਕਈ ਸਿੱਖ ਆਉਂਦੇ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ, ਕਿਉਂਕਿ ਕੇਵਲ ਇੱਕ ਹੀ ਪੱਖ ਨਹੀਂ ਵੀ ਗੁਰੂ ਸਾਹਿਬ ਨੇ ਕੇਵਲ ਜੰਗਾਂ ਹੀ ਲੜੀਆਂ, ਸਤਿਗੁਰਾਂ ਨੇ ਸਿਧਾਂਤਕ ਤੌਰ ਤੇ ਵੀ ਸਮੇਂ ਸਮੇਂ ਤੇ ਸਿੱਖਾਂ ਨੂੰ ਸੁਚੇਤ ਵੀ ਕੀਤਾ ਤੇ ਉਹ ਕਈ ਘਟਨਾਵਾਂ ਦਾ ਆਨੰਦਪੁਰ ਸਾਹਿਬ ਦੀ, ਜਿੱਦਾਂ ਸ਼ਨੀ ਦੇਵਤੇ ਦੇ ਖੰਡਨ ਦਾ, ਜਦੋਂ ਬ੍ਰਾਹਮਣ ਆਉਂਦਾ ਹੈ ਤੇ ਉਹ ਸ਼ਨੀਵਾਰ ਹੋਣ ਕਰਕੇ ਤੇ ਉਹ ਦਾਨ ਲੈਣ ਆਉਂਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀਵਾਨ ਨੰਦ ਚੰਦ ਨੂੰ ਕਹਿੰਦੇ ਕਿ ਇਹਨਾਂ ਨੂੰ ਜਿਹੜਾ ਇਹ ਦਾਨ ਦੇ ਦਿੱਤਾ ਜਾਵੇ, ਉਹ ਭਰ ਕੇ ਜਾਣ ਲੱਗਦਾ, ਸਿੱਖ ਉਹਨੂੰ ਰੋਕ ਲੈਂਦੇ ਆ। ਜਦੋਂ ਰੋਕਦੇ ਆ ਤੇ ਉਹ ਕਹਿੰਦਾ ਵੀ ਤੁਹਾਡੇ ਉੱਤੇ ਭਾਰੀ ਪ੍ਰਕੋਪ ਹੋਵੇਗਾ ਸ਼ਨੀ ਦੇਵਤੇ ਦਾ,
ਤੇ ਸਿੱਖ ਕਹਿੰਦੇ ਆ ਸਾਨੂੰ ਸਾਰਾ ਪ੍ਰਕੋਪ ਝੱਲਣਾ ਆਉਂਦਾ ਹੈ, ਤੇ ਉਹ ਬੜੇ ਬਣਾ ਲਏ ਗਏ ਤੇ ਲੋਹੇ ਦੀ ਜਿਹੜੇ ਸੀ ਉਹ ਆਪਣਾ ਕੜੇ ਬਣਾ ਲਏ ਸਿੱਖਾਂ ਨੇ ਹੱਥਾਂ ਦੇ ਵਿੱਚ ਪਾ ਲਏ, ਤੇ ਉਹ ਜਦੋਂ ਸਿੱਖਾਂ ਨੇ ਕਿਹਾ ਵੀ ਤੁਸੀਂ ਅੱਜ ਭਰਮਗੜ ਕਿਲੇ ਨੂੰ ਜਿੱਤ ਲਿਆ, ਅੱਜ ਤੋਂ ਬਾਅਦ ਤੁਸੀਂ ਵਹਿਮਾਂ ਭਰਮਾਂ ਤੋਂ ਨਿਕਲ ਚੁੱਕੇ ਹੋ, ਇਹ ਸਿਧਾਂਤਕ ਤੌਰ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਧਰਤੀ ਦੇ ਉੱਤੇ ਬਖਸ਼ਿਸ਼ਾਂ ਕੀਤੀਆਂ। ਦੂਸਰੇ ਨੰਬਰ ਤੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਮਹਾਰਾਜ ਦੀ ਇੱਕ ਵਿਲੱਖਣਤਾ, ਜਦੋਂ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਜ਼ਿਕਰ ਕੀਤਾ ਨਾ, ਸਤਿਗੁਰਾਂ ਨੇ ਜੋ ਸ਼ਰਨ ਆਵੈ ਤੇ ਸਕੰਠ ਲਾਵੈ ਇਹ ਬਿਰਧ ਸੁਆਮੀ ਸੰਦਾ। ਔਰੰਗਜ਼ੇਬ ਦੇ ਦਰਬਾਰ ਦੇ ਵਿੱਚੋਂ ਦੋ ਘਟਨਾਵਾਂ ਦਾ ਜ਼ਿਕਰ ਆਉਂਦਾ, ਦੋ ਗੱਲਾਂ ਦਾ ਜ਼ਿਕਰ ਆਉਂਦਾ। ਇੱਕ ਤਾਂ ਇਹ ਆਉਂਦਾ ਵੀ ਚਿੱਠੀ ਆਈ ਸੀ ਤੇ ਉਹ ਚਿੱਠੀ ਜਦੋਂ ਪੜ੍ਹੀ ਸ਼ਹਿਜ਼ਾਦਾ ਮੁਅੱਜ਼ਮ ਜਾਂ ਉਸ ਤੋਂ ਅੱਗੇ ਚਿੱਠੀ ਗਈ ਤੇ ਅਖੀਰ ਦੇ ਵਿੱਚ ਉਹਦੇ ਅਰਥ ਜਿਹੜੇ ਸਿੰਘ ਤੋਂ ਕਰਾਏ ਗਏ ਉਹਨੇ ਅਰਥ ਬੜੇ ਕਮਾਲ ਦੇ ਕੀਤੇ, ਤੇ ਬਾਅਦ 'ਚ ਉਹਦਾ ਨਾਂ ਪੁੱਛਿਆ ਗਿਆ, ਕਹਿੰਦੇ ਜੀ ਨੰਦ ਲਾਲ ਨਾਮ ਹੈ। ਤੇ ਨੰਦ ਲਾਲ ਨਾਮ ਹੋਣ ਕਰਕੇ ਔਰੰਗਜ਼ੇਬ ਗੁੱਸੇ ਦੇ ਵਿੱਚ ਆ ਗਿਆ ਵੀ ਇਹਨੂੰ ਜਿਹੜਾ ਇਹ ਸਮਾਂ ਦਿੱਤਾ ਜਾਵੇ ਤੇ ਜੇ ਨਹੀਂ ਮੰਨਦਾ ਤੇ ਇਹਨੂੰ ਕਤਲ ਕਰ ਦਿੱਤਾ ਜਾਵੇ, ਕਿਉਂਕਿ ਵਿਦਵਾਨ ਸੀ ਭਾਈ ਨੰਦ ਲਾਲ। ਤੇ ਜਦੋਂ ਨੰਦ ਲਾਲ ਆਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਹਿਜ਼ਾਦਾ ਮੁਅੱਜ਼ਮ ਭੇਜਦਾ ਵੀ ਇੱਕੋ ਇੱਕ ਜਗ੍ਹਾ ਏ, ਉਹ ਜਗ੍ਹਾ ਸਿਰਫ ਆਨੰਦਪੁਰ ਸਾਹਿਬ ਆ ਜਿੱਥੇ ਤੇਰੇ ਧਰਮ ਦੀ ਵੀ ਰਾਖੀ ਕੀਤੀ ਜਾਵੇਗੀ, ਜਿੱਥੇ ਭਾਈ ਤੁਹਾਡੀ ਜਾਨ ਵੀ ਬਚ ਜਾਵੇਗੀ, ਉਹ ਕੇਵਲ ਤੇ ਕੇਵਲ ਆਨੰਦਪੁਰ ਸਾਹਿਬ ਦੀ ਧਰਤੀ ਆ। ਤੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਆ, ਇੱਥੇ ਜਾਨ ਵੀ ਬਚ ਜਾਂਦੀ ਆ, ਇੱਥੇ ਧਰਮ ਵੀ ਜਿਹੜਾ ਬਚ ਜਾਂਦਾ। ਭਾਈ ਨੰਦ ਲਾਲ ਦਾ ਜੀਵਨ ਪਹਿਲਾਂ ਦਾ, ਤੇ ਜਦੋਂ ਭਾਈ ਨੰਦ ਲਾਲ ਇਸ ਧਰਤੀ ਦੇ ਉੱਤੇ ਆਉਂਦੇ ਆ ਆਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਸ਼ਰਨ ਦੇ ਵਿੱਚ, ਤੇ ਸਤਿਗੁਰਾਂ ਨੂੰ ਇੱਕ ਦਿਨ ਦੇਖਦੇ ਆ, ਸਤਿਗੁਰੂ ਕੇਸ ਧੋਤੇ ਹੋਏ ਆ, ਤੇ ਉਹਨੇ ਇੱਕ ਸ਼ਾਇਰ ਲਿਖਿਆ, ਇੱਕ ਸ਼ੇਰ ਲਿਖਿਆ, ਦੀਨੋ ਦੁਨੀਆ ਦਰਕ ਮੰਦੇ ਆਪੁਰੀ ਰੁਖਸਾਰ ਮਾ, ਹਰ ਦੋ ਆਲਮ ਕੀਮਤੇ ਯਕ ਤਾਰ ਮੂਏ ਯਾਰ ਮਾ। ਸਤਿਗੁਰ ਸੱਚੇ ਪਾਤਸ਼ਾਹ ਆਨੰਦਪੁਰ ਸਾਹਿਬ ਦੀ ਧਰਤੀ ਤੇ ਕਿਲਾ ਹੋਲਗੜ੍ਹ ਸਾਹਿਬ ਉਸ ਧਰਤੀ ਦੇ ਉੱਤੇ ਜਿਹੜਾ ਭਾਈ ਨੰਦ ਲਾਲ ਨਾਲ ਪਹਿਲਾ ਮਿਲਾਪ ਹੁੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਨ 1684 ਦੇ ਵਿੱਚ ਮਾਤਾ ਸੁੰਦਰੀ ਜੀ, ਜਿਹਨੂੰ ਆਪਾਂ ਇਤਿਹਾਸਕਾਰ ਜਦੋਂ ਆਪਾਂ ਸਮਾਂ ਦੇਖਦੇ ਹਾਂ ਇਤਿਹਾਸ ਦੇ ਵਿੱਚ ਦੇਖਦੇ ਹਾਂ ਕਿ ਪੇਕਾ ਨਾਮ ਜੀਤੋ ਸੀ, ਬਾਅਦ ਵਿੱਚ ਮਾਤਾ ਸੁੰਦਰੀ, ਅਜੇ ਕੁਝ ਕਿਤਾਬਾਂ 'ਚ ਇਹ ਵੀ ਅੰਕਿਤ ਆ ਕਿ ਮਾਤਾ ਜੀਤੋ ਹਰ ਜਸ ਸੁਪੇਖੀ ਉਹਨਾਂ ਦੀ ਪੁੱਤਰੀ ਸੀ, ਪਰ ਜਦੋਂ ਆਪਾਂ ਆਪਣੇ ਕਾਲਜ ਦੀ ਕਿਤਾਬ ਦੇਖਦੇ ਹਾਂ ਜਾਂ ਪ੍ਰਿੰਸੀਪਲ ਸਤਬੀਰ ਸਿੰਘ ਨੂੰ ਦੇਖਦੇ ਹਾਂ, ਤੇ ਆਮ ਤੌਰ ਤੇ ਹੁਣ ਵੀ ਕਈ ਇਲਾਕਿਆਂ ਦੇ ਵਿੱਚ ਇਹ ਰੀਤ ਹੈਗੀ ਏ, ਪੰਜਾਬ ਦੇ ਵੀ ਕਈ ਇਲਾਕਿਆਂ 'ਚ ਰੀਤ ਹੈਗੀ ਕਿ ਪੇਕਾ ਨਾਮ ਕੁਝ ਹੋਰ ਹੁੰਦਾ ਤੇ ਸਹੁਰੇ ਘਰ ਨਾਮ ਆ ਕੇ ਚੇਂਜ ਕਰ ਦਿੱਤਾ ਜਾਂਦਾ। 1684 ਦੇ ਵਿੱਚ ਗੁਰੂ ਸਾਹਿਬ ਜੀ ਦਾ ਆਨੰਦ ਕਾਰਜ ਹੁੰਦਾ ਹੈ। ਸਤਿਗੁਰਾਂ ਦਾ ਅਗਲਾ 2-2.5-3 ਸਾਲ ਦਾ ਸਮਾਂ ਪੌਂਟਾ ਸਾਹਿਬ ਦੀ ਧਰਤੀ ਤੇ ਜਿਹੜਾ ਵਾਪਰਦਾ, ਉੱਥੇ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਭੰਗਾਣੀ ਦਾ ਜੰਗ, ਜਿਹੜਾ ਪਹਿਲਾ ਜੰਗ ਹੁੰਦਾ ਉਹ ਭੰਗਾਣੀ ਦਾ ਜੰਗ ਹੁੰਦਾ, ਉਹਦੇ ਪਿੱਛੇ ਜੰਗ ਹੋਣ ਦੇ ਪਿੱਛੇ ਜਿਹੜੇ ਕਾਰਨ ਨੇ ਉਹ ਕਾਰਨ ਵੀ ਕੇਵਲ ਤੇ ਕੇਵਲ ਇਹੀ ਸੀ ਕਿ ਗੁਰੂ ਸਾਹਿਬ ਨਾਲ ਰਾਜਾ ਭੀਮ ਚੰਦ ਜਾਂ ਉਹਦਾ ਕੁੜਮ ਬਣ ਗਿਆ ਸੀ ਫਤਿਹ ਸ਼ਾਹ, ਤੇ ਰਾਜਾ ਭੀਮ ਚੰਦ ਦੇ ਬੇਟੇ ਦਾ ਵਿਆਹ ਸੀ, ਕੁਝ ਇਹ ਕਾਰਨ ਵੀ ਆਉਂਦੇ, ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਜਿਹੜੀਆਂ ਭੇਟਾਵਾਂ ਅਸਾਮ ਦੇ ਰਾਜੇ ਨੇ ਭੇਟਾ ਕੀਤੀਆਂ ਸੀ, ਪ੍ਰਸਾਦੀ ਹਾਥੀ ਸੀ, ਪ੍ਰਸਾਦੀ ਹਾਥੀ ਦਾ ਜ਼ਿਕਰ ਵੀ ਆਉਂਦਾ ਵੀ ਇੰਨਾ ਸਿੱਖਿਆ ਹੋਇਆ ਹਾਥੀ ਸੀ ਕਿ ਇਹ ਕਈ ਤਰ੍ਹਾਂ ਦੇ ਕੌਤਕ ਵੀ ਕਰਦਾ ਸੀ, ਗੁਰੂ ਸਾਹਿਬ ਨੂੰ ਚੌਰ ਵੀ ਕਰ ਦਿੰਦਾ ਸੀ ਤੇ ਹੋਰ ਵੀ ਕਈ ਤਰ੍ਹਾਂ ਦੇ ਕੌਤੇ ਕਰਦਾ ਸੀ, ਪੰਜ ਕਲਾ ਸ਼ਸਤਰੋਂ ਨੇ ਭੇਟਾ ਕੀਤੀਆਂ ਸੀ, ਤੇ ਉਹ ਅੰਦਰੇ ਅੰਦਰ ਇਹ ਸੀ ਵੀ ਗੁਰੂ ਸਾਹਿਬ ਕੋਲੇ ਭੇਟਾਵਾਂ ਨੇ ਤੇ ਸਤਿਗੁਰੂ ਕੋਲੋਂ ਕਿਸੇ ਤਰੀਕੇ ਦੇ ਨਾਲ ਪੌਂਟਾ ਸਾਹਿਬ ਦੇ ਵਿੱਚੋਂ ਬਰਾਤ ਲੰਘਾਉਣ ਦੀ ਇਜਾਜ਼ਤ ਲਈ ਜਾਵੇ ਤੇ ਗੁਰੂ ਸਾਹਿਬ ਇਜਾਜ਼ਤ ਦੇਣਗੇ ਤੇ ਉੱਥੇ ਹਮਲਾ ਕਰ ਦਿੱਤਾ ਜਾਵੇਗਾ, ਜਦੋਂ ਹਮਲਾ ਕਰ ਦਿੱਤਾ ਜਾਵੇਗਾ ਤਾਂ ਸਾਰੀਆਂ ਭੇਟਾਵਾਂ ਵੀ ਲੈ ਜਾਣਗੀਆਂ। ਸਤਿਗੁਰੂ ਜਾਣੀ ਜਾਣ ਸੀ ਕੇਵਲ ਇਜਾਜ਼ਤ ਦਿੱਤੀ ਲਾੜੇ ਨੂੰ ਤੇ ਉਹ ਉਹਦੇ ਨਾਲ ਇੱਕ ਦੋ ਸਾਥੀਆਂ ਨੂੰ, ਪਰ ਫਤਿਹ ਸ਼ਾਹ ਨੂੰ ਉਹਨੇ ਇਹ ਧਮਕੀ ਦੇਤੀ ਭੀਮ ਚੰਦ ਨੇ ਕਿ ਹੈ ਤਾਂ ਤੂੰ ਮੇਰਾ ਕੁੜਮ, ਪਰ ਜੇ ਤੂੰ ਗੁਰੂ ਗੋਬਿੰਦ ਸਿੰਘ ਉੱਤੇ ਹਮਲਾ ਨਹੀਂ ਕਰੇਗਾ ਫਿਰ ਮੈਂ ਜਿਹੜਾ ਰਿਸ਼ਤਾ ਇਹ ਪ੍ਰਵਾਨ ਨਹੀਂ ਕਰਾਂਗਾ, ਇਹ ਵਾਪਸ ਕਰ ਦਿਆਂਗਾ। ਉਹ ਵੀ ਆਪਣੇ ਕੁੜਮ ਨਾਲ ਰਲ ਗਿਆ, ਸਮਾਂ ਪਾ ਕੇ ਭੰਗਾਣੀ ਦਾ ਜਿਹੜਾ ਇਹ ਯੁੱਧ ਹੁੰਦਾ। ਹੁਣ ਇੱਥੋਂ ਦੋ ਗੱਲਾਂ ਜਿਹੜੀਆਂ ਭੰਗਾਣੀ ਦੇ ਯੁੱਧ ਦੇ ਵਿੱਚੋਂ ਨਿਕਲ ਕੇ ਆਉਂਦੀਆਂ, ਮੈਂ ਕੇਵਲ ਸੰਖੇਪ 'ਚ ਬੇਨਤੀ ਕਰਾਂਗਾ। ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਪਿਆਰ ਕਰਨ ਵਾਲੇ ਵੀ ਕਿਹੜੇ ਕਿਹੜੇ ਗੁਰਸਿੱਖ ਨੇ ਜਿਨ੍ਹਾਂ ਨੇ ਆਪਣਾ ਸਭ ਕੁਝ ਕੁਰਬਾਨ ਕੀਤਾ, ਆਪਾਂ ਸਰਬੰਸ ਦਾ ਨਹੀਂ ਵੀ ਕਹਿੰਦੇ ਆ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ, ਭੰਗਾਣੀ ਦੇ ਯੁੱਧ ਦੇ ਵਿੱਚ ਭੂਆ ਦੇ ਪੁੱਤਰ ਵੀ ਸ਼ਹੀਦ ਹੁੰਦੇ ਆ, ਭਾਈ ਸੰਗੋ ਸ਼ਾਹ ਤੇ ਜੀਤ ਮੱਲ, ਤੇ ਜਦੋਂ ਮੁਰੀਦਾਂ ਦੀ ਗੱਲ ਆਉਂਦੀ ਹੈ ਜਿਹੜੇ ਕਲਗੀਧਰ ਪਾਤਸ਼ਾਹ ਦੇ ਮੁਰੀਦ ਨੇ ਪੀਰ ਬੁੱਧੂ ਸ਼ਾਹ, ਉਹ 700 ਮੁਰੀਦ ਆਪਣੇ ਪੁੱਤਰ ਲੈ ਕੇ ਆਉਂਦਾ ਹੈ, 700 ਮੁਰੀਦ ਤੇ ਪੁੱਤਰ
ਉਹਨਾਂ ਪੁੱਤਰਾਂ ਦੇ ਵਿੱਚੋਂ ਦੋ ਪੁੱਤਰ ਸ਼ਹੀਦ ਹੋ ਜਾਂਦੇ ਆ। ਜਦੋਂ ਦੋ ਪੁੱਤਰ ਇਸ ਧਰਤੀ ਤੇ ਸ਼ਹੀਦ ਹੁੰਦੇ ਆ ਤੇ ਪੰਗਾਣੀ ਦੇ ਯੁੱਧ ਤੋਂ ਬਾਅਦ ਸਮਾਪਤੀ ਹੁੰਦੀ ਆ, ਸਤਿਗੁਰੂ ਕੋਲੋਂ ਉਹ ਇਜਾਜ਼ਤ ਲੈਂਦਾ, ਸਤਿਗੁਰੂ ਕੰਘਾ ਕੇਸਾਂ ਨੂੰ ਕਰ ਲਿਆਉਂਦੇ ਆ। ਸਤਿਗੁਰੂ ਕਹਿੰਦੇ ਪੀਰ ਜੀ ਮੰਗੋ ਕੀ ਮੰਗਦੇ ਹੋ, ਤੇ ਸਤਿਗੁਰੂ ਕਹਿੰਦੇ ਉਹ ਪੀਰ ਜੀ ਕਹਿੰਦੇ ਸਤਿਗੁਰੂ ਮੰਗਣਾ ਕੀ, ਜੋ ਤੁਸੀਂ ਕੰਘਾ ਕੇਸਾਂ ਨੂੰ ਕਰ ਰਹੇ ਹੋ ਇਹ ਕੰਘਾ ਕੇਸਾਂ ਸਮੇਤ ਦੇ ਦਿਓ। ਇਹ ਕਿੱਡੀ ਵੱਡੀ ਮਤਲਬ ਇਤਿਹਾਸ ਦੇ ਵਿੱਚ ਕਿੰਨਾ ਵੱਡਾ ਹੈ ਇਹ ਪੇਜ ਹੈ, ਸਾਡੇ ਲਈ ਸਿੱਖਿਆ ਦਾਇਕ ਹੈ ਕਿ ਇਸ ਤਰ੍ਹਾਂ ਦੇ ਵੀ ਸ਼ਰਧਾਲੂ ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਲਈ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ, ਤੇ ਜੇ ਮੰਗਦੇ ਆ ਤੇ ਪ੍ਰੇਮ ਭੇਟਾਂ ਨਾਲ ਕੀ ਲੈ ਕੇ ਜਾ ਰਿਹਾ। ਸਤਿਗੁਰਾਂ ਦੇ ਘਰ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਆਗਮਨ ਹੁੰਦਾ 1687। ਪੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਅਜੀਤ ਸਿੰਘ ਨਾਮ ਹੀ ਰੱਖਿਆ ਜਾਂਦਾ। ਸਤਿਗੁਰੂ ਸਮਾਂ ਪਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਆ। ਸਰ ਸੰਗਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਫਿਰ ਉਸੇ ਤਰ੍ਹਾਂ ਕੌਤਕ ਉਸੇ ਤਰ੍ਹਾਂ ਖੇਡਾਂ ਹੁੰਦੀਆਂ ਨੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਜਿਹੜਾ ਅਗਲੇਰਾ ਸਮਾਂ ਹੈ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਿੱਖਿਆ ਲੈਣ ਦੀ ਗੱਲ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਿੱਥੇ ਲੋਹਗੜ੍ਹ ਕਿਲ੍ਹਾ ਬਣਾਇਆ, ਲੋਹਗੜ੍ਹ ਕਿਲ੍ਹਾ ਦੇ ਵਿੱਚ ਇਹ ਵੀ ਵਿਦਵਾਨ ਕਹਿੰਦੇ ਨੇ ਕਿ ਸਾਡਾ ਕਾਰਖਾਨਾ ਹੁੰਦਾ ਸੀ, ਫੈਕਟਰੀ ਹੁੰਦੀ ਜਿੱਥੇ ਸ਼ਸਤਰ ਤਿਆਰ ਕੀਤੇ ਜਾਂਦੇ ਸੀ। ਜਦੋਂ ਪਹਾੜੀਆਂ ਦਾ ਪ੍ਰਸਾਦ ਹਾਥੀ ਆਉਂਦਾ ਹੈ ਤੇ ਦੁਨੀ ਚੰਦ ਰਾਤ ਨੂੰ ਛਾਲ ਮਾਰ ਕੇ ਭੱਜ ਜਾਂਦਾ ਹੈ, ਤੇ ਉਸ ਸਮੇਂ ਭਾਈ ਬਚਿੱਤਰ ਸਿੰਘ ਨੇ ਨਾਗਣੀ ਬਰਛੇ ਨਾਲ ਵਾਰ ਕੀਤਾ, ਤਵੀਆਂ ਪਾੜ ਕੇ ਜਦੋਂ ਸਿਰ ਦੇ ਵਿੱਚ ਜਾ ਕੇ ਵੱਜਦਾ ਤੇ ਪ੍ਰਸਾਦੀ ਹਾਥੀ ਚੀਕਾ ਮਾਰਦਾ ਪਿਛਾਂਹ ਨੂੰ ਜਾਂਦਾ ਹੈ। ਗੱਲ ਕਹਿਣ ਦੀ ਇਹ ਆ ਵੀ ਉਸ ਲੋਹਗੜ੍ਹ ਦੇ ਕਿਲੇ ਦੇ ਵਿੱਚੋਂ ਵੀ ਸਾਡਾ ਬੜਾ ਵੱਡਾ ਇਤਿਹਾਸ, ਬੜੀ ਵੱਡੀ ਸਿੱਖਿਆ ਹੈ ਜਿਹੜੀ ਉਹ ਪਈ ਹੋਈ ਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜਾ ਸਭ ਤੋਂ ਵੱਡਾ ਕਾਰਜ ਕੀਤਾ, 30 ਮਾਰਚ ਸਨ 1699 ਦੀ ਵਿਸਾਖੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜੀ ਖਾਲਸਾ ਪੰਥ ਦੀ ਸਿਰਜਣਾ ਕੀਤੀ, ਜਿਹੜਾ ਬੂਟਾ ਕਲਗੀਧਰ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਲਾਇਆ ਸੀ, ਅੱਜ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਹ ਬੂਟਾ ਜਦੋਂ ਵੱਡਾ ਹੋ ਗਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, 30 ਮਾਰਚ ਸਨ 1699 ਦੀ ਵਿਸਾਖੀ। ਇਹ ਬੜੀ ਪਿਆਰੀ ਘਟਨਾ ਹੈ, ਤਕਰੀਬਨ ਸਾਰੇ ਵਿਦਵਾਨ ਜਾਣਦੇ ਆ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ ਵੀ ਇਸ ਘਟਨਾ ਦੇ ਵਿੱਚ ਵੀ ਕਮਾਲ ਦੀ ਗੱਲ ਇਹ ਆ, ਜੇ ਆਪਾਂ ਛੋਟੇ ਬਾਬਾ ਫਤਿਹ ਸਿੰਘ ਦੀ ਉਮਰ ਕਹਿ ਲਈਏ ਤੇ ਉਹ ਛੋਟੇ ਆ, ਉਹਨਾਂ ਦਾ ਤਾਂ ਸ਼ਾਇਦ ਜਨਮ ਵੀ ਬਾਅਦ 'ਚ ਹੁੰਦਾ ਹੈ, 1700 'ਚ ਜ਼ਿਕਰ ਆਉਂਦਾ ਹੈ, 3 ਸਾਹਿਬਜ਼ਾਦੇ ਕੋਲੇ 5 ਪਿਆਰਿਆਂ 'ਚ ਉਹ ਨਹੀਂ ਆ ਰਹੇ। ਉਸ ਤੋਂ ਇਲਾਵਾ ਕੁਝ ਸਿੰਘ ਜਿਹੜੇ ਪਹਿਲਾਂ ਜੰਗ ਲੜ ਚੁੱਕੇ ਆ ਗੁਰੂ ਸਾਹਿਬ ਦੇ ਨਾਲ, ਉਹ ਨਹੀਂ ਆ ਰਹੇ। ਤੇ ਜਦੋਂ 5 ਪਿਆਰਿਆਂ ਦੀ ਚੋਣ ਹੁੰਦੀ ਤੇ ਕਿੱਡੀ ਕਮਾਲ ਦੀ ਚੀਜ਼ ਆ ਵੀ ਕਿੰਨੀ ਕਮਾਲ ਦੀ ਪਲੈਨਿੰਗ ਸੀ ਗੁਰੂ ਸਾਹਿਬ ਮਹਾਰਾਜ ਜੀ ਨੇ ਦਿੱਤੀ ਹੋਈ ਸੀ ਕਿ ਜਿੱਥੇ ਜਿੱਥੇ ਹੁਕਮਨਾਮੇ ਭੇਜੇ ਆ, ਔਰ ਅੱਜ ਵੀ ਅਨੰਦਪੁਰ ਸਾਹਿਬ ਜਾਂ ਅੱਜ ਤੋਂ 20 ਸਾਲ ਪਹਿਲਾਂ ਵੀ ਅਨੰਦਪੁਰ ਸਾਹਿਬ ਆਉਣਾ ਔਖਾ ਹੁੰਦਾ ਸੀ, ਤੇ ਉਸ ਸਮੇਂ ਟਰਾਂਸਪੋਰਟ ਦੇ ਇੰਨੇ ਸਾਧਨ ਨਾ ਹੋਣ ਦੇ ਬਾਵਜੂਦ ਵੀ ਇਤਿਹਾਸਕਾਰ ਕਹਿੰਦੇ ਆ ਵੀ ਇੰਨਾ ਵੱਡਾ ਇਕੱਠ ਅਨੰਦਪੁਰ ਸਾਹਿਬ ਹੁੰਦਾ ਹੈ, ਤੇ ਪਹਿਲੀ ਵਿਸਾਖੀ ਤੇ 20,000 ਪ੍ਰਾਣੀ ਅੰਮ੍ਰਿਤ ਛੱਕ ਲੈਂਦੇ ਨੇ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਿਨ੍ਹਾਂ ਪੰਜਾਂ ਨੂੰ ਹੁਕਮ ਕੀਤਾ, 5 ਚੁਣੇ ਭਾਈ ਦਇਆ ਸਿੰਘ, ਧਰਮ ਸਿੰਘ, ਮੋਹਕਮ ਸਿੰਘ, ਹਿੰਮਤ ਸਿੰਘ, ਸਾਹਿਬ ਸਿੰਘ, ਉਹ ਸਾਰੇ ਅਲੱਗ ਅਲੱਗ ਹਿੰਦੁਸਤਾਨ ਦੇ ਖਿੱਤਿਆਂ ਦੇ ਵਿੱਚੋਂ ਆਏ ਹੋਏ ਸੀ, ਤੇ ਜਿਨ ਕੀ ਜਾਤ ਔਰ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਉ, ਇਨਹੀ ਸੇ ਰਾਜੇ ਉਪਜਾਉ, ਰਾਜ ਕਰਨ ਕੀ ਰੀਤ ਸਿਖਾਉ, ਤਵੈ ਗੋਬਿੰਦ ਸਿੰਘ ਨਾਮ ਕਹਾਉ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਸਰਦਾਰੀਆਂ ਦਿੱਤੀਆਂ, ਬਖਸ਼ਿਸ਼ ਕੀਤੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਸ ਧਰਤੀ ਤੇ। ਇੱਕ ਮੈਂ ਬੇਨਤੀ ਹੋਰ ਕਰਦਾ ਹੁੰਦਾ, ਸਤਿਗੁਰੂ ਇਸ ਸਮੇਂ ਤੋਂ ਬਾਅਦ ਖਾਲਸਾ ਪੰਥ ਦੀ ਸਾਜਨਾ ਕੀਤੀ, ਸਤਿਗੁਰੂ ਅਨੰਦਪੁਰ ਪਿਆਰਾ ਨਹੀਂ, ਸਤਿਗੁਰੂ ਪੁੱਤਰ ਪਿਆਰੇ ਨਹੀਂ, ਸਿੱਖ ਪਿਆਰਾ ਨਹੀਂ। ਸਿੱਖ ਤੋਂ ਵੀ ਅੱਗੇ ਸਤਿਗੁਰੂ ਕਹਿੰਦੇ ਚੇਤਾ ਰੱਖਿਓ, ਰਹਿਤ ਪਿਆਰੀ ਮੁਝਕੋ, ਸਿੱਖ ਪਿਆਰਾ ਨਾਹੇ। ਤੇ ਜਿਹੜਾ ਰਹਿਤ 'ਚ ਰਹਿੰਦਾ, ਸਤਿਗੁਰੂ ਕਹਿੰਦੇ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਤਾ ਚੇਰਾ। ਇਸੇ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ 'ਚ ਜਦੋਂ ਇਹ ਹੁਕਮ ਕੀਤਾ ਸੀ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਹੁਕਮ ਕੀਤਾ ਨਾ ਕਿ ਮੈਨੂੰ ਘੋੜਿਆਂ ਦੀ ਲੋੜ ਆ, ਗੁਰਸਿੱਖਾਂ ਦੀ ਲੋੜ ਆ, ਸ਼ਸਤਰਧਾਰੀ ਗੁਰਸਿੱਖਾਂ ਦੀ ਲੋੜ ਆ, ਤੇ ਜਿਹੜੇ ਮਸੰਦ ਨੀਅਤ ਕੀਤੇ ਹੋਏ ਸੀ ਨਾ ਅੰਦਰੇ ਅੰਦਰ, ਉਹ ਗੁਰੂ ਸਾਹਿਬ ਨਾਲ ਈਰਖਾ ਕਰ ਲਾਪੇ, ਈਵਨ ਕਿ ਉਹਨਾਂ ਨੇ ਮਾਤਾ ਗੁਜਰੀ ਤੱਕ ਵੀ ਪਹੁੰਚ ਕੀਤੀ ਵੀ ਇਹ ਸਤਿਗੁਰੂ ਕਿਹੜੇ ਪਾਸੇ ਤੁਰ ਪਏ, ਹੁਣ ਤਾਂ ਮਾਲਾ ਫੇਰਨ ਦਾ ਸਮਾਂ। ਔਰ ਜਦੋਂ ਗੁਰੂ ਸਾਹਿਬ ਨੇ ਮਸੰਦਾਂ ਨੂੰ ਸਜਾਵਾਂ ਵੀ ਦਿੱਤੀਆਂ, ਤੇ ਉਸ ਸਮੇਂ ਇੱਕ ਮਸੰਦ ਦਾ ਜ਼ਿਕਰ ਆਉਂਦਾ ਹੈ ਜਿਹਨੂੰ ਭਾਈ ਫੇਰੂ ਤੇ ਸੱਚੀ ਦਾੜੀ ਤੇ ਸੰਗਤ ਸਾਹਿਬ ਦੀ ਪਦਵੀ ਦਾ
ਖਿਤਾਬ ਦੇ ਕੇ ਨਵਾਜਿਆ, ਭਾਈ ਫੇਰੂ ਦਾ ਜ਼ਿਕਰ ਆਉਂਦਾ ਹੈ। ਕਾਰਨ ਕਿ ਜਿੱਥੇ ਕਿਤੇ ਲੋੜ ਪੈਂਦੀ ਸੀ, ਕਿਸੇ ਲੋੜਵੰਦ ਨੂੰ ਲੋੜ ਪੈਂਦੀ ਸੀ, ਉੱਥੇ ਭਾਈ ਫੇਰੂ ਉਹ ਦਸਵੰਧ ਜਿਹੜਾ 1-1 ਰੁਪਈਆ ਜਿਹੜਾ ਇਕੱਠਾ ਕੀਤਾ ਹੋਇਆ ਉਹ ਜਾ ਕੇ ਉੱਥੇ ਅਰਪਿਤ ਕਰ ਦਿੰਦੇ ਸੀ। ਇਹ ਇੱਕ ਬੜੀ ਵੱਡੀ ਸਿੱਖਿਆ ਸਾਡੇ ਸਾਹਮਣੇ ਆ ਕਿ ਸਤਿਗੁਰਾਂ ਨੇ ਖਿਤਾਬ ਵੀ ਕਿਹਾ ਤੇ ਜਿਹੜੀ ਇਹ ਕਿਹਾ ਉਹ ਸਾਹਿਬ ਮੈਂ ਉਸਕਾ ਤੇਰਾ, ਇਹ ਸਤਿਗੁਰ ਸੱਚੇ ਪਾਤਸ਼ਾਹ ਦਾ ਸਿਧਾਂਤ ਇਹ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਝੋਲੀ ਦੇ ਵਿੱਚ ਪਾਇਆ। 1 ਸਾਲ ਬਾਅਦ ਸਤਿਗੁਰੂ ਜਿਹੜਾ ਸਾਨੂੰ ਖਾਲਸੇ ਦੇ ਨਿਆਰੇਪਣ ਦਾ ਪ੍ਰਤੀਕ, ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ 1700 ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਨੇ ਦਿੱਤਾ। ਹੋਲੀ ਤੋਂ ਕੱਢ ਕੇ ਹੋਲਾ ਤੇ ਮਹੱਲਾ ਤੇ ਸਤਿਗੁਰ ਪਾਤਸ਼ਾਹ ਨੇ ਅੰਦਰ ਸੂਰਬੀਰਤਾ ਭਰਨ ਦੇ ਲਈ, ਦੇਖੋ ਜਿਸ ਤਰ੍ਹਾਂ ਦੇ ਕੌਤਕ, ਜਿਸ ਤਰ੍ਹਾਂ ਦੀ ਸੂਰਬੀਰਤਾ ਗੁਰੂ ਪਾਤਸ਼ਾਹ ਮਹਾਰਾਜ ਸਿਖਾ ਰਿਹਾ, ਨਾਲ ਦੀ ਨਾਲ ਉਸ ਤਰੀਕੇ ਨਾਲ ਅਣਖ ਬਹਾਦਰੀ, ਇੱਥੋਂ ਤੱਕ ਸਾਡੇ ਤਿਉਹਾਰ ਵੀ ਅਣਖ ਤੇ ਬਹਾਦਰੀ ਵਾਲੇ, ਉਹ ਤਿਉਹਾਰ ਨਹੀਂ। ਇੱਕ ਅੱਜ ਵੀ ਤਿਉਹਾਰ ਮਨਾਇਆ ਜਾ ਰਿਹਾ ਲੋਹੜੀ ਦਾ, ਅੱਜ ਵੀ ਦੁਨੀਆ ਇਹਨਾਂ ਕੰਮਾਂ 'ਚ ਗ੍ਰਸਤ ਆ, ਤੇ ਜਦੋਂ ਹੋਲੀ ਆਉਂਦੀ ਆ ਅੱਜ ਦੇ ਸਮੇਂ ਦੇ ਵਿੱਚ ਵੀ ਚਿੱਕੜ ਸੁੱਟਿਆ ਜਾਂਦਾ, ਅੱਜ ਦੇ ਸਮੇਂ ਦੇ ਵਿੱਚ ਵੀ ਰੰਗ ਸੁੱਟ ਦਿੱਤਾ ਜਾਂਦਾ, ਪਰ ਸਤਿਗੁਰੂ ਕਿਰਪਾ ਕਰਨ ਜਿਹੜਾ ਸਿਧਾਂਤ ਗੁਰੂ ਸਾਹਿਬ ਨੇ ਦਿੱਤਾ ਸੀ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ, ਉਸ ਸਿਧਾਂਤ ਤੇ ਜਿਹੜਾ ਹੈ ਉਹ ਤੁਰਨਾ ਸਿੱਖੀਏ। ਸਤਿਗੁਰੂ ਸੱਚੇ ਪਾਤਸ਼ਾਹ ਦੇ ਜੀਵਨ ਦਾ ਇਹ ਅਹਿਮ ਪੱਖ ਆ। ਇੱਥੋਂ ਤੱਕ ਜਿੱਥੇ ਅਨੰਦਪੁਰ ਸਾਹਿਬ ਕੌਤਕ ਹੁੰਦੇ ਆ, ਵਿਦਵਾਨਾਂ ਦਾ ਮਾਣ ਸਤਿਕਾਰ ਕੀਤਾ ਜਾਂਦਾ ਹੈ, ਸਤਿਗੁਰੂ ਆਪ ਗੁਰਬਾਣੀ ਦੇ ਰਸੀਏ ਆ, ਕੀਰਤਨ ਵੀ ਹੁੰਦਾ ਹੈ, ਇੱਥੇ ਕਈ ਪ੍ਰਕਾਰ ਦੀਆਂ ਘਟਨਾਵਾਂ ਅਨੰਦਪੁਰ ਸਾਹਿਬ ਦੇ ਵਿੱਚ ਵਾਪਰਦੀਆਂ। ਉੱਥੇ ਜਿਹੜਾ ਦੂਸਰਾ ਪੱਖ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਜੀਵਨ ਦੇ ਵਿੱਚ ਆਉਂਦਾ ਹੈ, ਛੋਟੀਆਂ ਛੋਟੀਆਂ ਲੜਾਈਆਂ ਹੁੰਦੀਆਂ ਪਈਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਚੌਥੀ ਲੜਾਈ ਜਿਹੜੀ ਹੈ ਉਹ ਥੋੜੀ ਜੀ ਵੱਡੀ ਹੋ ਜਾਂਦੀ, ਜਿਹਨੂੰ ਆਪਾਂ ਅਨੰਦਪੁਰ ਸਾਹਿਬ ਦੀ ਆਖਰੀ ਲੜਾਈ ਦਾ ਵੀ ਜ਼ਿਕਰ ਕਰਦੇ ਆ, ਇਹਨਾਂ ਛੋਟੀਆਂ ਛੋਟੀਆਂ ਲੜਾਈਆਂ ਦੇ ਵਿੱਚੋਂ ਨਿਕਲਦਾ। ਜਿਹੜੀ ਦੂਸਰੀ ਲੜਾਈ ਹੁੰਦੀ ਆ ਉੱਥੇ ਵੀ ਇੱਕ ਧਰਮ ਦੀ ਗੱਲ ਆਉਂਦੀ ਆ, ਸਤਿਗੁਰੂ ਧਰਮ ਦਾ ਕਿੰਨਾ ਸਤਿਕਾਰ ਕਰਦੇ ਆ ਕਲਗੀਧਰ ਪਾਤਸ਼ਾਹ। ਪੰਮਾ ਪੁਰੋਹਿਤ ਜਦੋਂ ਪਹਿਲੀ ਲੜਾਈ ਦੇ ਵਿੱਚੋਂ ਹਾਰਦਾ, ਨਿਰਾਸ਼ ਹੋ ਕੇ ਜਾਣ ਲੱਗਦਾ ਤੇ ਉਹ ਜ਼ਿਕਰ ਕਰਦਾ, ਕਹਿੰਦਾ ਵੀ ਆਪਾਂ ਨੂੰ ਇਸ ਤਰੀਕੇ ਨਾਲ ਜਾਣ ਦੀ ਲੋੜ ਨਹੀਂ ਆ, ਆਪਾਂ ਇੱਕ ਆਟੇ ਦੀ ਗਊ ਬਣਾਈਏ, ਇੱਕ ਇੱਕ ਸੁਗੰਧ ਇੱਕ ਸਹੁੰ ਲੈ ਕੇ ਭੇਜਦੇ ਹਾਂ ਗੁਰੂ ਸਾਹਿਬ ਨੂੰ ਕਿ ਸਤਿਗੁਰੂ ਤੁਸੀਂ ਕਿਸੇ ਤਰੀਕੇ ਨਾਲ ਅਨੰਦਪੁਰ ਸਾਹਿਬ ਤੋਂ ਥੋੜਾ ਜਿਹਾ ਸਾਈਡ ਤੇ ਹੋ ਜਾਓ, ਅਸੀਂ ਜਾ ਕੇ ਮੂੰਹ ਦਿਖਾਣ ਜੋਗੇ ਹੋ ਜਾਈਏ ਵੀ ਅਸੀਂ ਇਸ ਤਰੀਕੇ ਨਾਲ ਵਾਪਸ ਆਏ ਆ। ਤੇ ਜਦੋਂ ਉਹ ਕਿਲੇ ਦੇ ਬਾਹਰ ਰੱਖ ਜਾਂਦੇ, ਗੁਰੂ ਸਾਹਿਬ ਉਸ ਆਟੇ ਦੀ ਗਊ ਨੂੰ ਦੇਖਦੇ ਆ ਤੇ ਉਹਨਾਂ ਦੀ ਖਾਧੀ ਹੋਈ ਕਸਮ ਨੂੰ ਦੇਖਦੇ ਆ, ਸਤਿਗੁਰੂ ਨਿਰਮੋਹਗੜ੍ਹ ਕਿਲੇ ਦੇ ਵਿੱਚ ਚਲੇ ਜਾਂਦੇ ਆ। ਉਹਨਾਂ ਨੇ ਆਪਣੀ ਸੁਗੰਧ ਨੂੰ ਭੁੱਲ ਕੇ ਜਿਹੜੀ ਸਹੁੰ ਖਾਧੀ ਆ, ਨਿਰਮੋਹਗੜ੍ਹ ਕਿਲੇ ਤੇ ਹਮਲਾ ਕੀਤਾ, ਸਤਿਗੁਰਾਂ ਨੇ ਨਿਰਮੋਹਗੜ੍ਹ ਕਿਲੇ ਤੋਂ ਜਿਹੜੇ ਨਾਲ ਸਿੰਘਾਂ ਨੂੰ ਲੈ ਕੇ ਉੱਥੇ ਜਿਹੜਾ ਜੰਗ ਹੁੰਦਾ, ਉਸ ਜੰਗ ਨੂੰ ਸਤਿਗੁਰੂ ਜਿੱਤਦੇ ਤੇ ਉਸ ਤੋਂ ਬਾਅਦ ਸਤਿਗੁਰੂ ਬਸਾਲੀ ਚਲੇ ਜਾਂਦੇ ਆ। ਬਸਾਲੀ ਨੂਰਪੁਰ ਬੇਦੀ ਤੋਂ 8 ਕੁ ਕਿਲੋਮੀਟਰ ਦੂਰ ਹੈ ਤੇ ਬਸਾਲੀ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਟਿਕਾਣਾ ਕਰਦੇ ਆ, ਉੱਥੋਂ ਦੇ ਰਾਜੇ ਨੇ ਸਵਾਗਤ ਕੀਤਾ ਤੇ ਸਮਾਂ ਪਾ ਕੇ ਸਤਿਗੁਰੂ ਫੇਰ ਵਾਪਸ ਆ ਜਾਂਦੇ। ਇਸ ਘਟਨਾ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਭਾਵੇਂ ਉਸ ਧਰਮ ਦੇ ਵਿੱਚ ਉਸ ਮਤ ਦੇ ਵਿੱਚ ਕੋਈ ਅਕੀਦਾ ਨਹੀਂ ਹੈ, ਪਰ ਜਿਹੜੀ ਉਹਨਾਂ ਨੇ ਸਹੁੰ ਖਾ ਲਈ ਉਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਥੇ ਧਿਆਨ 'ਚ ਰੱਖਿਆ। ਇਹੀ ਘਟਨਾ ਫਿਰ ਅਨੰਦਗੜ੍ਹ ਕਿਲੇ ਦੇ ਵਿੱਚ ਵਾਪਰਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਚੌਥਾ ਜੰਗ ਚੱਲਦਾ ਹੈ ਕਿ ਕਿਲੇ ਨੂੰ ਘੇਰਾ ਪੈ ਜਾਂਦਾ ਹੈ ਤੇ ਆਮ ਤੌਰ ਤੇ ਤਕਰੀਬਨ ਸਾਡੇ ਸਾਹਮਣੇ ਆ ਕਿ ਮਈ ਮਹੀਨੇ ਦਾ ਸ਼ੁਰੂਆਤ ਹੋਇਆ, ਘੇਰਾ ਦਸੰਬਰ ਤੱਕ ਜਾਂਦਾ ਹੈ, ਔਰ ਇਤਿਹਾਸਕਾਰ ਕਹਿੰਦੇ ਆ ਵੀ ਐਸੋ ਹਾਲ ਹਮਾਰਾ ਪਇਓ ਹੱਡ ਚਮ ਹਮਰੋ ਗਲ ਗਇਓ, ਵੀ ਇਹ ਵੀ ਸਮਾਂ ਆਇਆ ਵੀ ਹੱਡ ਚਮ ਵੀ ਗਲ ਗਿਆ। ਹੁਣ ਗੁਰੂ ਸਾਹਿਬ ਨੇ ਜਿਹੜਾ ਗੁਰਬਾਣੀ ਦੇ ਵਿੱਚ ਜ਼ਿਕਰ ਕੀਤਾ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਗਿਆ ਮੈਂ ਭੂਖ ਸੋਈ ਕਰ ਸੁਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਓ। 1 ਜਾਂ 2 ਮਹੀਨੇ ਜਾਂ 3 ਮਹੀਨੇ ਦਾ ਰਾਸ਼ਨ ਪਾਣੀ ਹੁੰਦਾ ਹੈ। ਚਾਰ ਸਿੰਘ ਭਾਈ ਰਤਨ ਸਿੰਘ ਭੰਗੂ ਲਿਖਦੇ ਆ ਨਾ ਵੀ ਚਾਰ ਸਿੰਘ ਬਾਹਰ ਆਉਂਦੇ ਆ, 2 ਸਿੰਘ ਜੰਗ ਲੜਦੇ ਆ ਤੇ 2 ਸਿੰਘ ਜਿਹੜਾ ਸਮਾਨ ਇਕੱਠਾ ਕਰਦੇ, ਜਿਹੜੇ ਕਈ ਵਾਰੀ 2 ਸਿੰਘ ਜੰਗ ਲੜਦੇ ਆ ਉਹ ਵੀ ਸ਼ਹੀਦ ਹੋ ਜਾਂਦੇ ਆ ਬਾਹਰ ਜੰਗ ਲੜਦੇ ਲੜਦੇ ਤੇ ਇੱਥੋਂ ਤੱਕ। ਹੁਣ ਅਗਲੀ ਗੱਲ, ਗੁਰੂ ਸਾਹਿਬ ਕਿੰਨੇ ਦੂਰ ਅੰਦੇਸ਼ੀ ਆ ਸਾਧ ਸੰਗਤ, ਕਈ ਵਾਰੀ ਇਹ ਗੱਲਾਂ ਰਹਿ ਜਾਂਦੀਆਂ। ਤੇ ਜਿਹੜੇ ਗ੍ਰਸਤੀ ਪਰਿਵਾਰ ਸੀ, ਕਲਗੀਧਰ ਪਾਤਸ਼ਾਹ ਨੂੰ ਪਤਾ ਸੀ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਆ ਰਿਹਾ ਹੈ, ਕਿਉਂਕਿ 600 ਸਿੰਘ ਸੀ ਜਦੋਂ ਮਈ ਦੇ ਮਹੀਨੇ 'ਚ ਘੇਰਾ ਪੈਂਦਾ ਜਾਂ ਅਨੰਦਪੁਰ ਕਿਲੇ ਨੂੰ ਛੱਡਿਆ ਜਾਂਦਾ ਹੈ, 600 ਸਿੰਘ ਸੀ ਉਸ ਸਮੇਂ ਤੇ ਉਸ ਤੋਂ ਪਹਿਲਾਂ ਕਈ ਸਿੰਘਾਂ ਦੀ ਗਿਣਤੀ ਗ੍ਰਸਤੀ ਪਰਿਵਾਰ ਸੀ, ਬੱਚਿਆਂ ਵਾਲੇ ਸੀ, ਗੁਰੂ ਸਾਹਿਬ ਨੇ ਆਪ ਤੋਰ ਦਿੱਤੇ ਸੀ ਉਹਨਾਂ ਗ੍ਰਸਤੀ ਪਰਿਵਾਰਾਂ ਨੂੰ। ਤੇ 6 ਮਹੀਨੇ ਦੇ ਘੇਰੇ ਦੇ ਵਿੱਚ
ਰੁੱਖਾਂ ਮਿੱਸਾ ਜਾਂ ਰੁੱਖਾਂ ਦੇ ਪੱਤੇ ਖਾ ਕੇ ਵੀ ਗੁਜ਼ਾਰਾ ਕੀਤਾ, ਇਹ ਸਾਰਾ ਸਮਾਂ ਜਿਹੜਾ ਗੁਰੂ ਸਾਹਿਬ ਪਾਤਸ਼ਾਹ ਆਪ ਤੇ ਸਿੰਘਾਂ ਨੇ ਹੰਡਾਇਆ। ਤੇ ਜਿਹੜਾ ਇਸ ਤੋਂ ਅਗਲਾ ਸਮਾਂ ਆਉਂਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਉਹ ਜਿਹੜੇ ਅਹਿਮ ਪੂਰਨੇ ਪਾਏ, ਜਿਹਨੂੰ ਆਪਾਂ ਸੰਸਾਰਿਕ ਤੌਰ ਤੇ ਜੇ ਗੱਲ ਕਰਨੀ ਹੋਵੇ ਦੁੱਖਾਂ ਦੀ ਗੱਲ ਕਰਦੇ ਹਾਂ, ਅਸਹਿ ਤੇ ਅਕਹਿ ਦੁੱਖਾਂ ਦਾ ਜ਼ਿਕਰ ਆਉਂਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਆਨੰਦਗੜ੍ਹ ਨੂੰ ਛੱਡਦੇ ਆ। ਇਸ ਤੋਂ ਅੱਗੇ ਜਿਹੜਾ ਇੱਕ ਜਰਨੈਲ ਦਾ ਜੀਵਨ ਹੈ ਕਲਗੀਧਰ ਪਾਤਸ਼ਾਹ ਮਹਾਰਾਜ ਦਾ, ਕਿਉਂਕਿ ਘੇਰਾ ਚਾਰੇ ਪਾਸੇ ਤੋਂ ਪਿਆ ਹੋਇਆ ਆਨੰਦਪੁਰ ਸਾਹਿਬ ਨੂੰ, ਤੇ ਇਤਿਹਾਸਕਾਰ ਕਹਿੰਦੇ ਆ ਵੀ ਇੰਨੀ ਬਾਹਰ ਸੈਨਾ ਹੈ ਜੇ ਇੱਕ ਮੁੱਠ ਮਿੱਟੀ ਦੀ ਭਰ ਕੇ ਆਨੰਦਪੁਰ ਵੱਲ ਸੁੱਟਦੇ ਤੇ ਆਨੰਦਪੁਰ ਸਾਰਾ ਮਿੱਟੀ 'ਚ ਦੱਬਿਆ ਜਾ ਸਕਦਾ, ਇੰਨੀ ਸੈਨਾ। ਤੇ ਜਫਰਨਾਮੇ 'ਚ ਵੀ ਜ਼ਿਕਰ ਕੀਤਾ ਕਿ 10 ਲੱਖ ਬਰਾਇਦ ਬਰੋ ਬੇਖਬਰ, 10 ਲੱਖ ਫੌਜ ਦਾ ਚਮਕੌਰ ਦੀ ਗੜੀ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਖੈਰ, ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਆਨੰਦਗੜ੍ਹ ਕਿਲੇ ਨੂੰ ਛੱਡਦੇ ਆ, ਸਰਸਾ ਦਾ ਕਿਨਾਰਾ ਹੈ, ਤੇ ਉੱਥੇ ਬੜਾ ਪਿਆਰੀ ਲਿਖਤ ਜ਼ਿਕਰ ਆਉਂਦਾ ਹੈ ਕਿ ਕਲਗੀਧਰ ਪਾਤਸ਼ਾਹ ਜਦੋਂ ਆਪ ਅੱਗੇ ਜਾ ਰਿਹਾ ਤੇ ਸਤਿਗੁਰੂ ਸਭ ਤੋਂ ਮੋਹਰੀ ਹੋ ਕੇ ਜੰਗ ਲੜ ਰਿਹਾ, ਜਿਹੜੀ ਪਿੱਛੋਂ ਸੈਨਾ ਹਮਲਾ ਕਰਦੀ ਪਈ ਹੈ ਬਾਬਾ ਅਜੀਤ ਸਿੰਘ ਨੂੰ ਉਧਰ ਲਾਇਆ ਹੋਇਆ। ਇਹ ਕਿੱਡਾ ਕਮਾਲ ਦਾ ਇਤਿਹਾਸ ਦਾ ਪੰਨਾ ਹੈ ਸਾਡੇ ਸਾਹਮਣੇ ਕਿ ਇੱਕ ਪਾਸੇ ਸਾਹਮਣਿਓ ਸੈਨਾ ਆ ਰਹੀ, ਉਧਰ ਗੁਰੂ ਸਾਹਿਬ ਲੜਦੇ ਪਏ ਅੱਗੇ ਹੋ ਕੇ, ਤੇ ਜਿਹੜੀ ਪਿੱਛੋਂ ਸੈਨਾ ਹਮਲਾ ਕਰਦੀ ਪਈ ਉੱਥੇ ਆਪਣੇ ਵੱਡੇ ਪੁੱਤਰ ਬਾਬਾ ਅਜੀਤ ਸਿੰਘ ਦੀ ਡਿਊਟੀ ਲਾਈ ਹੋਈ ਆ, ਤੇ ਉਹਨੇ ਨਾਲ ਭਾਈ ਬੁੱਢਾ ਸਿੰਘ ਉਹਨਾਂ ਦੀ ਡਿਊਟੀ ਲਾਈ ਹੋਈ, ਬਾਬਾ ਬੁੱਢਾ ਸਿੰਘ ਨੇ ਭਾਈ ਬੁੱਢਾ ਸਿੰਘ ਉਹਨਾਂ ਦੀ ਡਿਊਟੀ ਆ, ਉਹ ਪਿੱਛੋਂ ਲੜਦੇ ਆ ਰਹੇ ਆ। ਇਸ ਤੋਂ ਅੱਗੇ 3 ਪੜਾਅ ਹੁੰਦੇ ਆ ਨਿੱਕੇ ਨਿੱਕੇ, ਇੱਕ ਝੱਖੀਆਂ ਪਿੰਡ ਪੜਾਅ ਹੁੰਦਾ, ਇੱਕ ਸ਼ਾਹੀ ਟਿੱਬੀ ਪੜਾਅ ਹੁੰਦਾ, ਇੱਕ ਕੋਟਲਾ ਨਿਹੰਗ ਖਾਂ ਪੜਾਅ ਹੁੰਦਾ। ਜਿਹੜਾ ਝੱਖੀਆਂ ਪਿੰਡ 'ਚ ਹੁੰਦਾ, ਇੱਥੇ ਭਾਈ ਜੈਤਾ ਸਿੰਘ ਜੂਝਦਾ, ਉਹ ਲੜਦਾ, ਉਹ ਸ਼ਹਾਦਤ ਦਾ ਜਾਮਾ ਪੀਂਦਾ। ਭਾਈ ਉਦੈ ਸਿੰਘ ਸ਼ਾਹੀ ਟਿੱਬੀ ਦੇ ਵਿੱਚ ਸ਼ਹਾਦਤ ਦਾ ਜਾਮਾ ਪੀਂਦਾ, 100 ਸਿੰਘ ਉਹਦੇ ਕੋਲ ਆ। ਹੁਣ ਸੁਰਤੀ 'ਚ ਧਿਆਨ ਰੱਖਿਓ ਵੀ 600 ਸਿੰਘ ਲੈ ਕੇ ਤੁਰੇ ਸੀ ਆਨੰਦਪੁਰ ਸਾਹਿਬ ਤੋਂ, ਤੇ ਚਮਕੌਰ ਦੀ ਗੜੀ 40 ਪਹੁੰਚੇ ਆ, ਤੇ ਝੱਖੀਆਂ ਪਿੰਡ ਦੀ ਜੂ 'ਚ 50 ਸ਼ਹੀਦ ਹੋ ਗਏ, ਸ਼ਾਹੀ ਟਿੱਬੀ 100 ਸ਼ਹੀਦ ਹੋ ਜਾਂਦਾ, ਤੇ ਕੋਟਲਾ ਨਿਹੰਗ ਖਾਨ ਜਦੋਂ ਇੱਥੇ ਜਾ ਕੇ ਜੰਗ ਹੁੰਦਾ ਜਿੱਥੇ ਭਾਈ ਬਚਿੱਤਰ ਸਿੰਘ ਸ਼ਹੀਦ ਹੁੰਦੇ ਆ, ਕੋਟਲਾ ਨਿਹੰਗ ਖਾਨ ਦੇ ਘਰ 100 ਸਿੰਘ ਇੱਥੇ ਸ਼ਹੀਦ ਹੋ ਜਾਂਦਾ। ਤੇ ਸਰਸਾ ਦੇ ਵਹਾਅ 'ਚ ਬਹੁਤ ਸਾਡਾ ਇਤਿਹਾਸ ਤੇ ਸਿੰਘ ਵੀ ਰੁੜ ਗਏ ਸੀ। ਤੇ ਕੱਲ ਦਾ ਦਿਨ ਜਿਹੜਾ ਮਾਘੀ ਦਾ ਦਿਹਾੜਾ ਮਨਾਇਆ ਜਾਂਦਾ, ਮੈਂ ਇੱਥੇ ਥੋੜੀ ਜਿਹੀ ਬੇਨਤੀ ਵੀ ਕਰਦਾ, ਸਾਡੇ ਕੌਮ ਦੇ ਵਿੱਚ ਜ਼ਿਕਰ ਵੀ ਆਉਂਦਾ ਬਿਦਾਵੇ ਦਾ, ਪਰ ਜਦੋਂ ਕਿਉਂਕਿ ਕੁਝ ਗ੍ਰੰਥਾਂ 'ਚ ਇੱਥੋਂ ਤੱਕ ਸੂਰਜ ਪ੍ਰਕਾਸ਼ ਗ੍ਰੰਥ 'ਚ ਵੀ ਇਹ ਲਿਖਿਆ ਵੀ ਮਾਤਾ ਗੁਜਰੀ ਨੇ ਵੀ ਬਤਾਵਾ ਦੇ ਦਿੱਤਾ, ਤੇ ਉਹ ਪੰਕਤੀ ਵੀ ਇਦਾਂ ਲਿਖੇ, ਉਹ ਬੇਦਾਵਾ ਹੋ ਜਨਮ ਨਾ ਤੇਰੀ, ਪਰ ਹੈਰਾਨਗੀ ਦੀ ਗੱਲ ਹੁੰਦੀ ਉਹ ਮਾਤਾ ਗੁਜਰੀ ਜਿਹੜੀ ਦ੍ਰਿੜਤਾ ਦੀ ਮੂਰਤ ਆ, ਨਿਡਰਤਾ ਦੀ ਮੂਰਤ। ਤੇ ਕਈ ਵਾਰੀ ਇਹ ਕਹਿੰਦੇ ਆ ਵੀ ਉਹ ਸਿੰਘ ਜਿਹੜੇ ਗੁਰੂ ਸਾਹਿਬ ਨਾਲ ਔਖੇ ਸੌਖੇ ਸਮੇਂ ਲੜੇ, ਤੇ ਉਹ ਕਿਸ ਤਰੀਕੇ ਨਾਲ ਬਿਦਾਵਾ ਦੇ ਸਕਦੇ ਸੀ। ਮੁਆਫ ਕਰਨਾ, ਇਹ ਇਸ ਤਰੀਕੇ ਨਾਲ ਆ ਵੀ ਜਦੋਂ ਸਿੰਘ ਸਰਸਾ ਤੋਂ ਵਿਛੜ ਸਕਦੇ ਆ, ਇਸ ਵਹੀਰ ਦੇ ਵਿੱਚ ਜਦੋਂ ਜਾਂਦੇ ਸਿੰਘ ਵਿਛੜੇ, ਉਹ ਦੁਬਾਰਾ ਫਿਰ ਮਈ ਮਹੀਨੇ ਦੇ ਵਿੱਚ ਗੁਰੂ ਸਾਹਿਬ ਨੂੰ ਖਿਦਰਾਣੇ ਦੀ ਢਾਬ ਮਿਲਦੇ ਆ ਜਿੱਥੇ ਜੰਗ ਹੁੰਦਾ ਹੈ, ਤੇ ਸਤਿਗੁਰੂ ਉਹ ਜੰਗ ਜਿਹੜਾ ਹੈ ਉਹ ਜਿੱਤਦੇ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜੀ ਪਹੁੰਚਦੇ ਆ। ਮੈਂ ਪਹਿਲਾਂ ਸੰਖੇਪ 'ਚ ਬੇਨਤੀ ਕਰਾਂ, ਸਿੰਘ ਸ਼ਹਾਦਤ ਦਾ ਜਾਮਾ ਪੀਂਦੇ ਆ, ਸ਼ਹਾਦਤ ਦਾ ਜਾਮਾ ਪੀਣ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਦੀ ਸ਼ਹਾਦਤ ਹੁੰਦੀ ਆ। ਜਦੋਂ ਸ਼ਹਾਦਤ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਦੀ ਤੇ ਸਤਿਗੁਰੂ ਮਮਟੀ ਤੋਂ ਉਤਰ ਕੇ ਹੇਠਾਂ ਨੂੰ ਆਉਂਦੇ ਆ, ਤੇ ਉੱਥੇ ਬਾਬਾ ਜੁਝਾਰ ਸਿੰਘ ਖੜੇ ਹੁੰਦੇ ਆ। ਇੱਥੇ ਮੈਂ ਕੇਵਲ ਅੱਲਾ ਯਾਰ ਖਾਂ ਯੋਗੀ ਦਾ ਇੱਕ ਸ਼ੇਰ ਸਾਂਝਾ ਕਰਨਾ ਚਾਹੁੰਦਾ, ਤੇ ਉਹ ਸ਼ੇਰ ਬੜਾ ਕਮਾਲ ਦਾ। ਤੇ ਬਾਬਾ ਜੁਝਾਰ ਸਿੰਘ ਕਹਿੰਦੇ ਆ, ਸਤਿਗੁਰੂ ਭਾਈ ਸੇ ਵਿਛੜ ਕਰ ਹਮੇਂ ਜੀਣਾ ਨਹੀਂ ਆਤਾ, ਸੋਨਾ ਨਹੀਂ ਖਾਣਾ ਨਹੀਂ ਪੀਣਾ ਨਹੀਂ ਬਾਤਾ, ਸਤਿਗੁਰੂ ਮੈਨੂੰ ਵੀ ਤੋਰੋ, ਮੈਂ ਵੀ ਜੰਗ ਦੇ ਵਿੱਚ ਜਾ ਕੇ ਸ਼ਹੀਦ ਹੋਣਾ ਚਾਹੁੰਦਾ। ਤੇ ਉੱਥੇ ਅੱਲਾ ਯਾਰ ਖਾਂ ਯੋਗੀ ਕਹਿੰਦਾ, ਬੇਟਾ ਤੁਮ ਹੀ ਹੋ ਪੰਥ ਕੇ ਬੇੜੇ ਕੇ ਖਵਈਆ, ਸਰ ਬੇਂਟ ਕਰੋ ਤਾਂ ਕਿ ਚਲੇ ਧਰਮ ਕੀ ਨਈਆ, ਲੈ ਦੇ ਕੇ ਤੁਮ ਹੀ ਤੋਂ ਬਚੇ ਥੇ ਮੇਰੇ ਗੁਲਸ਼ਨ ਕੇ ਬਕਈਆ। ਮੇਰੇ ਪੁੱਤਰ ਮੇਰੇ ਬਾਗ ਦੇ ਵਿੱਚੋਂ, ਜਿੱਦਾਂ ਇਹ ਕਹਿ ਲਈਏ ਆਪਾਂ, ਮੇਰੇ ਪਰਿਵਾਰ ਚੋਂ ਕੇਵਲ ਤੂੰ ਹੀ, ਪਰਿਵਾਰ ਤਾਂ ਖਾਲਸਾ ਪਰਿਵਾਰ ਹੈ, ਪਰ ਕੇਵਲ ਸਮਝਾਉਣ ਦੇ ਲਈ ਅੱਲਾ ਯਾਰ ਖਾਂ ਯੋਗੀ ਕਿ ਲੈ ਦੇ ਕੇ ਤੁਮ ਹੀ ਤੋਂ ਬਚੇ ਥੇ ਮੇਰੇ ਗੁਲਸ਼ਨ ਕੇ ਬਕਈਆ, ਲੋ ਜਾਓ ਰਾਹ ਤਕਤੇ ਹੈ ਖੁਲਦ ਮੇ ਭਈਆ, ਵਾਹਿਗੁਰੂ ਜੰਗ ਕੀ ਹਿੰਮਤ ਤੁਮੇ ਬਖਸ਼ੇ, ਪਿਆਸੇ ਹੋ ਜਾਮੇ ਸ਼ਹਾਦਤ ਤੁਮੇ ਬਖਸ਼ੇ। ਪੁੱਤਰ ਛੋਟੇ ਨੂੰ ਵੀ ਤੋਰਿਆ, ਸ਼ਹਾਦਤ ਦਾ ਜਾਮਾ ਪੀਂਦੇ ਆ, ਤੇ ਸਤਿਗੁਰੂ ਰਾਤ ਨੂੰ ਚਮਕੌਰ ਦੀ ਗੜੀ ਦੇ ਵਿੱਚ ਜਦੋਂ ਸੁਭਾਇਮਾਨ ਹੁੰਦੇ ਆ, ਬੈਠਦੇ ਆ, ਗੋਬਿੰਦ ਬੀਸ਼ਬ ਬਾਸ਼ ਹੋਏ ਖੈਮੇ ਮੇਂ ਜਾਕਰ, ਦੇਖੋ ਤੋ ਵਹਾਂ ਬੈਠੇ ਹੈਂ ਗਰਦਨ ਝੁਕਾ ਕਰ, ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ, ਉੱਥੇ ਵਾਹਿਗੁਰੂ ਵਾਹਿਗੁਰੂ ਮੂੰਹ ਤੋਂ ਨਿਕਲਦਾ ਪਿਆ, ਪੁੱਤਰ ਸ਼ਹੀਦ ਹੋ ਗਿਆ। ਪੰਥ ਫਿਰ ਇਕੱਠਾ ਹੁੰਦਾ, 5 ਸਿੰਘ ਇਕੱਠੇ ਹੁੰਦੇ ਆ, ਹੁਕਮ ਫਿਰ ਜਾਰੀ ਹੁੰਦਾ, ਸਤਿਗੁਰੂ ਤੁਸੀਂ
ਚਮਕੌਰ ਦੀ ਗੜੀ ਛੱਡ ਕੇ ਚਲੇ ਜਾਓ, ਸਾਡੇ ਵਰਗੇ ਲੱਖਾਂ ਪੈਦਾ ਕਰ ਲੋਗੇ। ਇਹ ਗੱਲ ਮੈਂ ਫਿਰ ਅੱਗੇ ਜਾ ਕੇ ਫਿਰ ਕੰਪਲੀਟ ਕਰਾਂਗਾ। ਸਤਿਗੁਰੂ ਕਹਿੰਦੇ ਐਦਾਂ ਨਹੀਂ ਜਾਣਾ। ਪੀਰੇ ਹਿੰਦ ਮੇ ਰਵਦ 3 ਵਾਰੀ ਕਿਹਾ, ਸਿੱਖਾਂ ਦਾ ਗੁਰੂ ਜਾ ਰਿਹਾ, ਕਿਸੇ ਵਿੱਚ ਹਿੰਮਤ ਹੈ ਤਾਂ ਰੋਕ ਲਓ। ਤਾੜੀ ਮਾਰ ਕੇ ਗੁਰੂ ਸਾਹਿਬ ਜਾਂਦੇ ਆ, ਤੇ ਨਾਲ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਚਾਰ ਸਿੰਘ ਵੀ, 3 ਸਿੰਘ ਨਾਲ ਜਾਂਦੇ ਆ ਸਤਿਗੁਰੂ ਝਾੜ ਸਾਹਿਬ। ਝਾੜ ਸਾਹਿਬ ਤੋਂ ਮਾਛੀਵਾੜਾ, ਮਾਛੀਵਾੜੇ ਪਹੁੰਚ ਜਾਂਦੇ, ਆੜੂਆਂ ਦਾ ਬਾਗ ਆ ਉਸ ਧਰਤੀ ਦੇ ਉੱਤੇ। ਤੇ ਆੜੂ ਬਾਗ ਦੇ ਵਿੱਚ ਮਾਲੀ ਬੈਠਾ ਹੋਇਆ, ਉਹ ਮਾਲੀ ਗੱਲਾਂ ਬਾਤਾਂ ਕਰਦਾ। ਜਦੋਂ ਸਿੰਘ ਆਉਂਦੇ, ਇਹਨਾਂ ਨੂੰ ਦੱਸਦੇ ਵੀ ਤੁਹਾਡੇ ਵਰਗੇ ਸਿੰਘ ਇਸ ਤਰ੍ਹਾਂ ਸੁੱਤੇ ਪਏ ਨੇ, ਉਹਨੇ ਤਾਂ ਆਪਣੇ ਮੂੰਹ ਸਿੰਘ ਹੀ ਕਿਹਾ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਦੇਖਿਆ, ਆਪਾਂ ਜਿਹੜੀ ਸ਼ੁਰੂ 'ਚ ਗੱਲ ਕੀਤੀ, ਸਤਿਗੁਰੂ ਜਦੋਂ ਤੁਸੀਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਹੋ, ਉੱਥੇ ਪ੍ਰਸਾਦੀ ਹਾਥੀ ਵੀ ਹੈ, ਸੀਸ ਤੇ ਚੌਰ ਵੀ ਝੁੱਲ ਰਿਹਾ ਹੈ, ਘੋੜਾ ਵੀ ਇੱਕ ਸ਼ਹਿਨਸ਼ਾਹ ਦੇ ਰੂਪ 'ਚ ਹੋ, ਪਰ ਜਦੋਂ ਮਾਛੀਵਾੜੇ ਦੇ ਜੰਗਲ 'ਚ ਦੇਖਦੇ ਹਾਂ ਤੇ ਇੱਕ ਥੱਕੇ ਹੋਏ ਮੁਸਾਫਰ ਦੇ ਰੂਪ ਦੇ ਵਿੱਚੋਂ। ਇਹ ਸਾਧ ਸੰਗਤ ਬਾਗ ਹੈ ਗੁਲਾਬੇ ਤੇ ਪੰਜਾਬੇ ਦਾ, ਗੁਰੂ ਸਾਹਿਬ ਨੂੰ ਪਿਆਰ ਵੀ ਕਰਦੇ ਆ, ਇਹ ਆਪਣੇ ਘਰ ਵੀ ਲੈ ਗਏ, ਇੱਥੋਂ ਤੱਕ ਚੁਬਾਰੇ 'ਚ ਵੀ ਲੈ ਕੇ ਗਏ, ਗੁਰਦੁਆਰਾ ਚੁਬਾਰਾ ਸਾਹਿਬ ਵੀ ਬਣਿਆ ਹੋਇਆ ਹੈ। ਪਰ ਤਿਲਕਣਬਾਜ਼ੀ ਕਿਤੇ ਨਾ ਕਿਤੇ ਹੈ, ਅੰਦਰ ਡਰ ਆ ਗਿਆ ਬਈ ਜੇ ਕਿਤੇ ਪਤਾ ਲੱਗ ਗਿਆ ਤੇ ਅਸੀਂ ਫੜੇ ਜਾਵਾਂਗੇ। ਅਜੇ ਬੇਨਤੀ ਕਰਦੇ ਪਏ ਵੀ ਸਵੇਰ ਹੋਏਗੀ ਤੇ ਗੁਰੂ ਸਾਹਿਬ ਨੂੰ ਕਹਿ ਦਾਂਗੇ, ਸਤਿਗੁਰੂ ਤੁਸੀਂ ਅੱਗੇ ਚਲੇ ਜਾਓ। ਇਹਦੇ ਮਾਲੀ ਨੇ ਰੌਲਾ ਪਾ ਦਿੱਤਾ। ਜਦੋਂ ਰੌਲਾ ਪੈਂਦਾ ਤੇ ਗਣੀ ਖਾਂ ਤੇ ਨਬੀ ਖਾਂ ਆਉਂਦੇ ਆ, ਅੰਮ੍ਰਿਤ ਵੇਲੇ ਦਰਵਾਜ਼ਾ ਟੋਲੇ, ਪੁੱਛਦੇ ਤੇਰੇ ਘਰ ਗੁਰੂ ਗੋਬਿੰਦ ਸਿੰਘ? ਪਹਿਲਾਂ ਦੱਸਦਾ ਨਹੀਂ ਫਿਰ ਮੰਨ ਜਾਂਦਾ। ਸਤਿਗੁਰੂ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਆ ਗਣੀ ਖਾਂ ਤੇ ਨਬੀ ਖਾਂ, ਤੇ ਬੜਾ ਪਿਆਰ, ਕਿਉਂਕਿ ਗੁਰੂ ਸਾਹਿਬ ਨਾਲ ਪਿਆਰ ਵੀ ਇਹਨਾਂ ਦਾ, ਆਨੰਦਪੁਰ ਸਾਹਿਬ ਆਉਂਦੇ ਵੀ ਰਹਿੰਦੇ ਆ, ਬੜਾ ਮਾਣ ਸਤਿਕਾਰ ਕੀਤਾ ਇਹਨਾਂ ਦੋਨਾਂ ਭਰਾਵਾਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਉੱਚ ਦਾ ਪੀਰ ਬਣਾ ਕੇ ਅਗਲੇ ਜਿਹੜੇ ਮਾਰਗ ਤੇ ਅੱਗੇ ਜਾਂਦੇ ਆ, ਉੱਚ ਦਾ ਪੀਰ ਬਣਾਉਂਦੇ ਆ। ਇਹ ਉੱਚ ਦਾ ਪੀਰ ਵੀ ਕਿਉਂ? ਕਿਉਂਕਿ ਜਿੱਦਾਂ ਪਹਿਲਾਂ ਬੇਨਤੀ ਕੀਤੀ ਸੀ ਕਿ ਉੱਚ ਪਿੰਡ ਬਹਾਵਲਪੁਰ ਪਾਕਿਸਤਾਨ ਦੇ ਨੇੜੇ ਹੈ, ਪਾਕਿਸਤਾਨ ਦੇ ਵਿੱਚ ਹੈ। ਉੱਚ ਦੇ ਪੀਰ ਜਿਹੜੇ ਪੀਰ ਹੁੰਦੇ ਸੀ, ਉਹ ਵਾਲ ਪਿਛਾਂਹ ਨੂੰ ਕਰਕੇ ਤੇ ਫਿਰ ਉੱਤੇ ਪਰਨਾ ਬੰਨਦੇ ਸੀ, ਨੀਲੇ ਰੰਗ ਦੇ ਕੱਪੜੇ ਉਸ ਸਮੇਂ ਪਾਉਂਦੇ, ਅੱਜ ਕੱਲ੍ਹ ਸ਼ਾਇਦ ਚਿੱਟੇ ਜਾਂ ਕਾਲੇ ਰੰਗ ਦੇ ਕੱਪੜੇ ਹੁੰਦੇ ਆ, ਕਿਉਂਕਿ ਗੁਰੂ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਜ਼ਿਕਰ ਕੀਤਾ ਨਾ, ਗੁਰੂ ਨਾਨਕ ਸਾਹਿਬ ਦੇ ਪ੍ਰਥਾਏ ਬਾਬਾ ਫਿਰ ਮੱਕੇ ਗਿਆ ਨੀਲ ਬਸਤਰ ਧਾਰੇ ਬਣਵਾਰੀ, ਤੇ ਜਦੋਂ ਗ੍ਰਾਹੀ ਕਰਨ ਜਾਂਦੇ ਸੀ ਤੇ ਉੱਚ ਦੇ ਪੀਰਾਂ ਦਾ ਸਤਿਕਾਰ ਕੀਤਾ ਜਾਂਦਾ, ਗੁਰੂ ਸਾਹਿਬ ਦੀ ਸ਼ਨਾਖਤ ਕੀਤੀ ਗਈ। ਸ਼ਨਾਖਤ ਕਰ ਲਈ ਆਪਣਾ ਮੀਰ ਮੁਹੰਮਦ ਮੁਨਸ਼ੀ ਜਿਹੜਾ ਸੀ, ਜਿਹਨੇ ਗੁਰੂ ਸਾਹਿਬ ਨੂੰ ਫਾਰਸੀ ਪੜ੍ਹਾਈ, ਉਹੀ ਸ਼ਨਾਖਤ ਕਰ ਰਿਹਾ। ਜਦੋਂ ਉਹਨੂੰ ਪੁੱਛਿਆ ਵੀ ਕੌਣ, ਤੇ ਉਹ ਕਹਿੰਦਾ ਅਸਲ ਦੇ ਵਿੱਚ ਅੱਗੇ ਵੀ ਪੀਰ ਆਉਂਦੇ ਆ, ਪਰ ਅੱਜ ਸੱਚਮੁੱਚ ਉੱਚ ਦਾ ਪੀਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਉੱਚ ਦਾ ਪੀਰ, ਸੱਚਮੁੱਚ ਉੱਚ ਦਾ ਪੀਰ ਜਾ ਰਿਹਾ ਹੈ। ਸਤਿਗੁਰੂ ਅੱਗੇ ਰਿਹਾ, ਗਣੀ ਖਾਂ ਨਬੀ ਖਾਂ ਨੂੰ ਹੁਕਮਨਾਮਾ ਦੇ ਕੇ ਤੋਰ ਦਿੰਦੇ। ਕਨੇਚ ਪਿੰਡ ਤੋਂ ਹੁੰਦੇ ਹੋਏ ਸਤਿਗੁਰੂ ਲੰਮਾ ਜੱਟਪੁਰੇ ਪਹੁੰਚਦੇ ਆ, ਰਾਏ ਰਾਏ ਕੱਲੇ ਦਾ ਉਹ ਇਲਾਕਾ ਹੈ, ਉੱਥੋਂ ਗੁਰੂ ਸਾਹਿਬ ਨੇ ਮਾਹੀ ਨੂੰ ਭੇਜਿਆ ਸੀ, ਜਿੰਦਾ ਜ਼ਿਕਰ ਆਉਂਦਾ ਨੂਰਾ ਮਾਹੀ, ਉਹ ਸਰਹੰਦ ਦੀ ਧਰਤੀ ਤੇ ਪਹੁੰਚਦਾ ਤੇ ਸਰਹੰਦ ਦੀ ਧਰਤੀ ਤੋਂ ਖਬਰ ਲਿਆ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਦੱਸਦਾ ਕਿ ਸਤਿਗੁਰੂ ਪੁੱਤਰਾਂ ਦੇ ਨਾਲ ਆਹ ਕੁਝ ਵਾਪਰ ਗਿਆ, ਮਾਤਾ ਗੁਜਰੀ ਨੂੰ ਇਸ ਤਰੀਕੇ ਨਾਲ ਜਿਹੜਾ ਸ਼ਹੀਦ ਕੀਤਾ ਗਿਆ। ਤੇ ਇੱਥੇ ਮੈਂ ਥੋੜੀ ਜਿਹੀ ਬੇਨਤੀ ਇੱਕ ਹੋਰ ਕਰਦੇ ਹਾਂ, ਮੇਰਾ ਸਮਾਂ ਵੀ ਨੇੜੇ ਹੋ ਰਿਹਾ, ਮੈਂ ਕੋਸ਼ਿਸ਼ ਕਰ ਰਿਹਾ ਸੰਖੇਪ 'ਚ ਆ ਜੇ। ਤੇ ਗੁਰੂ ਸਾਹਿਬ ਨੂੰ ਇੱਕ ਘੋੜਾ ਇੱਥੇ ਮਿਲਦਾ ਆ ਕੇ ਹੁਣ, ਇਸ ਰਾਏਕੋਟ ਦੇ ਨੇੜੇ। ਪਹਿਲਾਂ ਘੋੜਾ ਨਹੀਂ ਸੀ ਗੁਰੂ ਸਾਹਿਬ ਕੋਲ ਹੈਗਾ, ਜਦੋਂ ਚਮਕੌਰ ਦੀ ਗੜੀ ਤੋਂ ਸਤਿਗੁਰੂ ਅੱਗੇ ਆਏ। ਜਿਹੜਾ ਨੀਲਾ ਘੋੜਾ ਸੀ ਸਾਧ ਸੰਗਤ, ਉਹ ਰੰਗ ਨੀਲਾ ਨਹੀਂ ਸੀ ਘੋੜੇ ਦਾ, ਉਹ ਨੀਲੇ ਪਿੰਡ ਦੀ ਸੰਗਤ ਨੇ ਆਪਣਾ ਦਸਵੰਧ ਇਕੱਠਾ ਕੀਤਾ ਸੀ, ਆਪਣੀ ਮਾਇਆ ਇਕੱਠੀ ਕੀਤੀ ਤੇ ਉਹ ਭੇਟਾ ਗੁਰੂ ਸਾਹਿਬ ਨੂੰ ਘੋੜਾ ਕੀਤਾ, ਜਿਸ ਕਰਕੇ ਨੀਲੇ ਪਿੰਡ ਵੱਲੋਂ, ਸੰਗਤ ਵੱਲੋਂ ਭੇਟਾ ਕੀਤੇ ਹੋਏ ਘੋੜੇ ਦਾ ਨਾਮ ਵੀ ਗੁਰੂ ਸਾਹਿਬ ਨੇ ਨੀਲਾ ਰੱਖ ਦਿੱਤਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇੱਥੇ ਹੁਣ ਪਿਆਰ ਕਰਨ ਵਾਲਿਆਂ ਦਾ ਜ਼ਿਕਰ ਵੀ ਦੇਖੋ। ਤੇ ਸਤਿਗੁਰੂ ਜਦੋਂ ਦੀਨੇ ਪਿੰਡ ਪਹੁੰਚਦੇ ਆ, ਉੱਥੋਂ ਗੁਰੂ ਸਾਹਿਬ ਜਫਰਨਾਮਾ ਜਿੱਤ ਦੀ ਚਿੱਠੀ ਲੈ ਕੇ ਭੇਜਦੇ ਆ, ਤੇ ਉਸ ਚਿੱਠੀ ਦੇ ਜਿਹੜੇ ਜਦੋਂ ਸ਼ੇਰ ਪੜ੍ਹਦੇ ਆ, ਤੇ ਪਹਿਲੇ 12 ਜਾਂ 13 ਸ਼ੇਰ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕੀਤੀ ਹੋਈ ਆ, ਤੇ ਕਮਾਲ ਹੋ ਗਈ, ਇੱਥੋਂ ਤੱਕ ਪੁੱਤਰ ਸ਼ਹੀਦ ਹੋ ਗਏ, ਅਫਸੋਸ ਸ਼ਬਦ ਨਹੀਂ ਗੁਰੂ ਸਾਹਿਬ ਦੇ ਮੂੰਹ ਦੇ ਵਿੱਚੋਂ ਨਿਕਲਦਾ। ਪਰ ਜਦੋਂ ਜਫਰਨਾਮਾ ਲਿਖਦੇ ਆ, ਤੇ ਜਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਕਹਿੰਦੇ, ਔਰੰਗਜ਼ੇਬ ਤੇਰਾ ਇੱਕ ਬਹਾਦਰ ਜਰਨੈਲ ਜਿਹਨੂੰ ਤੂੰ ਕਹਿ ਕੇ ਭੇਜਿਆ ਸੀ ਖਵਾਜਾ ਖਿਜ਼ਰ ਖਾਨ, ਜਦੋਂ ਮੈਂ ਤੀਰ ਖਿੱਚ ਕੇ ਆਪਣੇ ਕੰਨ ਤੱਕ ਲੈ ਕੇ ਆਇਆ, ਤੇ ਉਹ ਤੀਰ ਨੂੰ ਦੇਖ ਕੇ ਓਹਲੇ ਲੁਕ ਗਿਆ, ਤੇ ਕਹਿੰਦਾ ਵੀ ਜੇ ਕਿਤੇ ਸਤਿਗੁਰੂ ਕਹਿੰਦੇ ਮੇਰੇ ਸਾਹਮਣੇ ਆ ਜਾਂਦਾ ਤੇ ਇੱਕ ਤੀਰ ਉਹਨੂੰ ਵੀ ਬਖਸ਼ ਦੇਣਾ ਸੀ, ਮੈਨੂੰ ਅਫਸੋਸ ਹੈ ਕਿ ਮੇਰੇ ਸਾਹਮਣੇ ਨਹੀਂ ਆ ਸਕਿਆ। ਦਰੇਗਾ ਅਗਰ ਰੂਏ ਉਹ ਦੀਦ ਮੇ, ਬਯਕ ਤੀਰ ਲਾਚਾਰ ਬਖਸ਼ੀਦ ਮੇ,
ਇੱਕ ਤੀਰ ਮੈਂ ਉਹਨੂੰ ਵੀ ਬਖਸ਼ ਦੇਣਾ ਸੀ। ਇਹ ਭਾਈ ਦਇਆ ਸਿੰਘ ਦੇ ਹੱਥ ਜਿਹੜਾ ਜਫਰਨਾਮਾ ਇਹ ਭੇਜਿਆ ਜਾਂਦਾ ਹੈ। ਸਤਿਗੁਰੂ ਕਪੂਰੇ ਪਹੁੰਚਦੇ ਆ, ਕਪੂਰ ਜਿਹੜਾ ਉੱਥੇ ਦਾ ਮਾਲਕ ਸੀ ਉਹਨੂੰ ਪੁੱਛਦੇ ਆ ਵੀ ਕਿਉਂਕਿ ਉਧਰੋਂ ਸੈਨਾ ਆ ਰਹੀ ਵਜ਼ੀਰ ਖਾਨ ਦੀ ਵੀ ਜੰਗ ਲੜਨ ਲਈ ਉਹਦੀ ਜਿਹੜੀ ਗੜੀ ਆ, ਉਹ ਕਹਿੰਦਾ ਸਤਿਗੁਰੂ ਇੱਥੇ ਨਹੀਂ, ਇਸ ਤੋਂ 10 ਮੀਲ ਅੱਗੇ ਜਾ ਕੇ ਜਿਹੜਾ ਖਿਦਰਾਣੇ ਦੀ ਢਾਬ, ਉੱਥੇ ਪਾਣੀ ਵੀ ਕੋਲ ਹੋਵੇਗਾ ਤੇ ਉੱਥੇ ਜਿਹੜੀ ਇਹ ਜੰਗ ਲੜੀ ਜਾ ਸਕਦੀ। ਇੱਥੇ ਦੋ ਚੀਜ਼ਾਂ ਆ ਰਹੀਆਂ, ਇੱਕ ਤਾਂ ਵਜ਼ੀਰ ਖਾਨ ਇਧਰੋਂ ਸੈਨਾ ਲੈ ਕੇ ਆ ਰਿਹਾ, ਇੱਕ ਮਾਝੇ ਤੋਂ ਝਬਾਲ ਤੋਂ ਸੰਗਤ ਆ ਰਹੀ ਜਿਹੜੇ ਵਿਛੜ ਕੇ ਗਏ ਸੀ ਤੇ ਜਿਹੜੇ ਕਹਿੰਦੇ ਸੀ ਸਤਿਗੁਰਾਂ ਉਹਨਾਂ ਨੂੰ ਪਤਾ ਲੱਗਾ ਇੰਨੇ ਦੁੱਖਾਂ ਦੇ ਵਿੱਚੋਂ ਗੁਰੂ ਸਾਹਿਬ ਗਏ ਆ ਤੇ ਗੁਰੂ ਸਾਹਿਬ ਨਾਲ ਮਿਲਾਪ ਕੀਤਾ ਜਾਵੇ। ਉਹ ਆ ਕੇ ਮਿਲਦੇ ਆ ਛੱਤਿਆਣੇ ਦੀ ਧਰਤੀ ਤੇ, ਇੱਥੇ ਮਿਲਾਪ ਹੁੰਦਾ ਹੈ, ਗੁਰੂ ਸਾਹਿਬ ਜੰਗ ਲੜਦੇ ਆ। ਇਸ ਜੰਗ ਦੇ ਵਿੱਚ ਕਿਉਂਕਿ ਪਾਣੀ ਦੇ ਉੱਤੇ ਕਬਜ਼ਾ ਹੋ ਗਿਆ ਸੀ, ਸਿੰਘਾਂ ਨੇ ਜਿਹੜੇ ਸੀ ਚਿੱਟੇ ਰੰਗ ਦੇ ਕੱਪੜੇ ਝਾੜਾਂ ਉੱਤੇ ਪਾ ਦਿੱਤੇ ਪਾਣੀ ਨਾ ਮਿਲਣ ਕਰਕੇ, ਤੇ ਅਖੀਰ ਦੇ ਵਿੱਚ ਵਜ਼ੀਰ ਖਾਨ ਜਿਹੜਾ ਇੱਥੋਂ ਵੀ ਭੱਜ ਗਿਆ। ਇਹ ਜੰਗ ਗੁਰੂ ਸਾਹਿਬ ਜਿੱਤ ਲੈਂਦੇ ਨੇ ਤੇ ਇੱਥੇ ਫਿਰ ਭਾਈ ਮਾਹ ਸਿੰਘ ਨਾਲ ਮਿਲਾਪ ਹੁੰਦਾ, ਗੁਰੂ ਸਾਹਿਬ ਦੀ ਗੋਦ ਦੇ ਵਿੱਚ ਜਿਹੜਾ ਉਹ ਸ਼ਹੀਦ ਹੋ ਜਾਂਦੇ ਆ। ਅਗਲੀ ਬੇਨਤੀ ਜਿਹੜੀ ਬੜੀ ਸਿੱਖਣ ਵਾਲੀ ਗੱਲ ਆ, ਬਈ ਕਮਾਲ ਇਹ ਵੀ ਜਦੋਂ ਪਿਤਾ ਜੀ ਸ਼ਹੀਦ ਹੁੰਦੇ ਆ ਤੇ ਸਤਿਗੁਰਾਂ ਨੇ ਕਿਸ ਤਰੀਕੇ ਨਾਲ ਅਣਖ ਦੀ ਗੱਲ ਕੀਤੀ, ਨਗਾਰੇ ਦਿੱਤੇ ਤੇ ਗੁਰੂ ਸਾਹਿਬ ਨੇ 24 ਸਾਲ ਬਾਅਦ ਖਾਲਸਾ ਪੰਥ ਦੀ ਸਿਰਜਣਾ ਕਰ ਦਿੱਤੀ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਚਮਕੌਰ ਦੀ ਗੜੀ 'ਚ ਪੁੱਤਰ ਸ਼ਹੀਦ ਹੋ ਜਾਂਦੇ ਆ ਸਨ 1704 ਦੇ ਵਿੱਚ, ਤੇ ਸਤਿਗੁਰਾਂ ਜਦੋਂ ਇੱਥੋਂ ਅੱਗੇ ਪਹੁੰਚ ਕੇ ਦਮਦਮਾ ਸਾਹਿਬ ਦੀ ਧਰਤੀ ਤੇ ਜਾਂਦੇ ਆ ਕਲਗੀਧਰ ਪਾਤਸ਼ਾਹ ਮਹਾਰਾਜ, ਤੇ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਡਾਕਟਰ ਟਰੰਪ ਕਹਿੰਦਾ ਹੈ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਨੇ 1,20,000 ਪ੍ਰਾਣੀਆਂ ਨੂੰ ਫਿਰ ਅੰਮ੍ਰਿਤ ਛਕਾ ਦਿੱਤਾ ਸੀ। ਵਾਕਈ ਜਿਹੜਾ ਸ਼ਬਦ ਭਾਈ ਸਾਹਿਬ ਉਹਨਾਂ ਨੇ ਕਿਹਾ ਸੀ ਵੀ ਸਹਿਬੇ ਕਮਾਲ ਹੀ ਕਹਿਣਾ ਬਣਦਾ, ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਜ਼ਿੰਦਗੀ ਦੇ ਵਿੱਚ ਕਿੱਡੀ ਵੱਡੀ ਸਿੱਖਿਆ, ਵੀ ਐਡੀਆਂ ਵੱਡੀਆਂ ਮੁਸੀਬਤਾਂ ਵੀ ਆਈਆਂ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਜਿਹੜਾ ਸਾਡਾ ਰਾਹ ਏ ਮਾਰਗਦਰਸ਼ਕ ਕੀਤਾ, ਜਿਹੜਾ ਕੌਮ ਨੂੰ ਅੱਗੇ ਲੈ ਕੇ ਜਾਣਾ, ਉਹ ਫਿਰ ਉਸੇ ਤਰ੍ਹਾਂ ਉਸੇ ਤਰੀਕੇ ਦੇ ਨਾਲ ਜਿਹੜਾ ਉਹ ਕਾਰਜ ਚੱਲਦਾ ਪਿਆ ਏ। 1,20,000 ਪ੍ਰਾਣੀਆਂ ਨੂੰ ਗੁਰੂ ਪਾਤਸ਼ਾਹ ਮਹਾਰਾਜ ਨੇ ਅੰਮ੍ਰਿਤ ਛਕਾ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਕਈ ਤਰ੍ਹਾਂ ਦੇ ਕੌਤੇ ਕੀਤੇ। ਖੀਰ ਮੈਂ ਸਮਾਪਤੀ ਵੱਲ ਆਵਾਂ। ਸੱਚੇ ਪਾਤਸ਼ਾਹ ਨੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਤਿਗੁਰ ਸੱਚੇ ਪਾਤਸ਼ਾਹ ਭਾਈ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਉਹਨਾਂ ਕੋਲੋਂ ਬੀੜਾਂ ਵੀ ਲਿਖਵਾਈਆਂ। ਸਤਿਗੁਰੂ ਜਦੋਂ ਜਾਂਦੇ ਆ ਦੱਖਣ ਵੱਲ ਨੂੰ ਤੇ ਉੱਥੇ ਅਖੀਰ ਦੇ ਵਿੱਚ ਇੱਕ ਘਟਨਾ ਦਾ ਮੈਂ ਜ਼ਿਕਰ ਜ਼ਰੂਰ ਕਰਾਂਗਾ, ਕਿਉਂਕਿ ਬਹਾਦਰ ਸ਼ਾਹ ਸ਼ਹਿਜ਼ਾਦਾ ਮੁਅੱਜ਼ਮ ਦੀ ਜਿੱਥੇ ਪਹਿਲਾਂ ਵੀ ਸਹਾਇਤਾ ਕੀਤੀ ਸੀ, ਉੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਵਾਕੇ ਦੀਨ ਦੁਨੀਆ ਦੇ ਪਾਤਸ਼ਾਹ ਮਹਾਰਾਜ, ਜਦੋਂ ਬਹਾਦਰ ਸ਼ਾਹ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਬੈਠਦਾ ਹੈ ਤਖਤ ਦੇ ਉੱਤੇ ਤੇ ਮਿਲਾਪ ਦਾ ਜ਼ਿਕਰ ਆਉਂਦਾ ਹੈ, ਤੇ ਉਸ ਮਿਲਾਪ ਦੇ ਜ਼ਿਕਰ ਦੇ ਵਿੱਚੋਂ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਉਹਨਾਂ ਦੇ ਚਰਨਾਂ ਤੇ ਸੀਸ ਵੀ ਝੁਕਦਾ ਹੈ ਕਿ ਜਦੋਂ ਇਹ ਮਿਲਾਪ ਹੁੰਦਾ ਨਾ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਬਹਾਦਰ ਸ਼ਾਹ ਨਾਲ ਸੰਨ 1703 ਦੇ ਵਿੱਚ, 1707 23 ਜੁਲਾਈ ਜਦੋਂ ਮਿਲਾਪ ਹੁੰਦਾ ਹੈ, ਤੇ ਉਹ ਗੁਰੂ ਸਾਹਿਬ ਨੂੰ ਆਪ ਕਿਲੇ ਦੇ ਵਿੱਚੋਂ ਬਾਹਰ ਆ ਕੇ ਲੈਣ ਲਈ ਆਇਆ ਗੁਰੂ ਸਾਹਿਬ ਨੂੰ। ਗੁਰੂ ਸਾਹਿਬ ਅੰਦਰ ਜਾਂਦੇ ਆ, ਸਤਿਗੁਰੂ ਅੰਦਰ ਜਾਂਦੇ, ਸਾਰੇ ਦਰਬਾਰੀ ਖੜੇ ਹੁੰਦੇ ਆ ਤੇ ਗੁਰੂ ਸਾਹਿਬ ਦਾ ਉਹ ਸਤਿਕਾਰ ਕਰਦਾ, ਇੱਕ ਖਿਲਤ ਦਿੰਦਾ। ਉਸ ਖਿਲਤ ਦੇ ਵਿੱਚ 60,000 ਰੁਪਈਆ ਵੀ ਹੈ, 7,000 ਰੁਪਏ ਦੀ ਪੁਸ਼ਾਕ ਜਾਂ ਕੁਛ ਇਹ ਵੀ ਆਉਂਦਾ ਜ਼ਿਕਰ, ਤੇ ਜਿਹੜੀ ਉਹ ਪੁਸ਼ਾਕ ਹੈ ਉਹ ਜਾਂ ਮਾਇਆ ਹੈ, ਉਹ ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਦੇ ਕੇ ਕਹਿ ਦਿੱਤਾ ਵੀ ਇਹ ਕੈਂਪ ਦੇ ਵਿੱਚ ਲੈ ਜਾਓ। ਅਗਲੀ ਬੇਨਤੀ, ਗੁਰੂ ਸਾਹਿਬ ਕਲਗੀ ਲਾ ਕੇ ਗਏ, ਘੋੜੇ ਤੇ ਸਵਾਰ ਹੋ ਕੇ ਗਏ, ਅਜੇ ਬਾਦਸ਼ਾਹ ਦੇ ਕੋਲ ਜਾ ਰਹੇ ਆ। ਤੇ ਅਗਲੀ ਬੇਨਤੀ, ਗੁਰੂ ਸਾਹਿਬ ਜਦੋਂ ਉੱਥੇ ਪਹੁੰਚੇ ਆ ਤੇ ਸ਼ਾਹੀ ਰਿਵਾਜ ਇਹ ਹੁੰਦਾ ਸੀ ਜਦੋਂ ਬਾਦਸ਼ਾਹ ਖਿਲਤ ਦਿੰਦਾ ਸੀ ਤੇ ਉਹਦੇ ਸਾਹਮਣੇ ਪਹਿਨੀ ਪੈਂਦੀ ਸੀ ਉਹ ਖਿਲਤ ਸ਼ਾਹੀ ਰਿਵਾਜ ਦੇ ਮੁਤਾਬਕ, ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਹੁਕਮ ਕੀਤਾ ਕਿ ਕੈਂਪ ਦੇ ਵਿੱਚ ਪਜਾ ਦਿੱਤੀ ਜਾਵੇ। ਦਰਬਾਰੀ ਅਜੇ ਕੁਸਰ ਮੁਸਰ ਵੀ ਕਰਦੇ ਪਏ ਵੀ ਇਹ ਤਾਂ ਸਾਰਾ ਕੁਝ ਉਲਟ ਹੋ ਗਿਆ, ਇਦਾਂ ਕਦੇ ਹੋਇਆ ਨਹੀਂ। ਪਰ ਬਾਦਸ਼ਾਹ ਬਹਾਦਰ ਸ਼ਾਹ ਵੀ ਜਾਣਦਾ ਸੀ ਕਿ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਨਹੀਂ, ਦੀਨ ਦੁਨੀ ਦਾ ਮਾਲਕ ਆ, ਦੀਨ ਦੁਨੀ ਦਾ ਪਾਤਸ਼ਾਹ ਹੈ, ਤੇ ਸਤਿਗੁਰ ਸੱਚੇ ਪਾਤਸ਼ਾਹ ਮਾਰ ਦੀਨ ਦੁਨੀ ਦੇ ਪਾਤਸ਼ਾਹ ਹੋਣ ਕਰਕੇ ਇਹ ਉਹ ਖਿੱਲਰ ਜਿਹੜੀ ਉਹ ਭੇਜ ਦਿੱਤੀ ਉਹਦੇ ਸਾਹਮਣੇ ਨਹੀਂ ਪੈਣੀ। ਪਰ ਅੱਜ ਅਫਸੋਸ ਲੱਗਦਾ ਕਿ ਗੁਰੂ ਦਾ ਸਿੱਖ ਕਹਾਉਣ ਵਾਲੇ ਕਈ ਵਾਰੀ ਆਪਣੇ ਆਪ ਨੂੰ ਧਰਮ ਦੇ ਪ੍ਰਚਾਰਕ ਹੋਣ ਵਾਲੇ ਵੀ ਥਾਂ ਥਾਂ ਤੇ ਜਾ ਕੇ ਸੀਸ ਝੁਕਾਉਂਦੇ ਆ, ਉੱਥੇ ਗੁਰੂ ਸਾਹਿਬ ਬਰਾਬਰ ਤਖਤ ਲੱਗਦਾ, ਗੁਰੂ ਸਾਹਿਬ ਬਰਾਬਰ ਬੈਠਦੇ ਆ, ਥਾਂ ਥਾਂ ਤੇ ਜਾ ਕੇ ਸੀਸ ਝੁਕਾ ਦਿੰਦੇ ਆ।
ਇਹ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਇਤਿਹਾਸ ਤੋਂ ਸਿੱਖਣ ਦੀ ਲੋੜ ਆ। ਇੱਥੇ ਦੋ ਤਿੰਨ ਘਟਨਾਵਾਂ ਵਾਪਰਦੀਆਂ ਇਸੇ ਦਰਬਾਰ ਦੇ ਵਿੱਚ ਹੀ। ਜਦੋਂ ਦਰਬਾਰ ਲੱਗਦਾ ਤੇ ਪਹਿਲੇ ਨੰਬਰ ਤੇ ਇਹ ਕਿਹਾ ਜਾਂਦਾ ਕਿ ਗੁਰੂ ਸਾਹਿਬ ਤੁਸੀਂ ਕੋਈ ਕਰਾਮਾਤ ਦਿਖਾਓ। ਸਤਿਗੁਰਾਂ ਨੇ ਬਾਦਸ਼ਾਹ ਵੱਲ ਹੁਕਮ ਕਰਕੇ ਹੱਥ ਕਰਕੇ ਕਿਹਾ ਇਹ ਕਰਾਮਾਤ ਏ, ਜੇ ਹੁਕਮ ਕਰੇ ਕਿਸੇ ਦਾ ਸਿਰ ਵੀ ਲਾ ਸਕਦਾ। ਕਹਿੰਦੇ ਨਹੀਂ ਕੋਈ ਹੋਰ ਕਰਾਮਾਤ। ਗੁਰੂ ਸਾਹਿਬ ਕਹਿੰਦੇ ਮੋਹਰ ਕਰਾਮਾਤ ਆ, ਵੀ ਜਦੋਂ ਮੋਹਰ ਲੱਗ ਜਾਂਦੀ ਉਹਦੇ ਮੁਤਾਬਕ ਕੰਮ ਚੱਲਦੇ ਆ। ਨਹੀਂ ਕਹਿੰਦੇ ਜੀ ਕੋਈ ਹੋਰ। ਗੁਰੂ ਸਾਹਿਬ ਨੇ ਕਿਰਪਾਨ ਬੇਮਿਆਨ ਕਰਕੇ ਕਿਹਾ ਵੀ ਇਹ ਸਭ ਤੋਂ ਵੱਡੀ ਕਰਾਮਾਤ ਆ। ਸਾਰੇ ਚੁੱਪ ਕਰ ਗਏ। ਇਹਨਾਂ ਦੇ ਵਿੱਚੋਂ ਇੱਕ ਸੱਜਣ ਕਹਿੰਦਾ ਹੈ ਕਿ ਸਤਿਗੁਰੂ ਦੱਸੋ ਕਿ ਤੁਹਾਰਾ ਮਜ਼ਹਬ ਖੂਬ ਕਿ ਹਮਾਰਾ ਮਜ਼ਹਬ ਖੂਬ। ਗੁਰੂ ਸਾਹਿਬ ਨੇ ਬੜਾ ਪਿਆਰਾ ਜਵਾਬ ਦਿੱਤਾ, ਭਾਈ ਤੁਮਕੋ ਤੁਮਾਰਾ ਖੂਬ ਤੇ ਹਮਕੋ ਹਮਾਰਾ ਖੂਬ। ਗੁਰੂ ਸਾਹਿਬ ਮਹਾਰਾਜ ਨੇ ਇਹ ਪੂਰਨੇ ਪਾਏ। ਅਖੀਰ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਦੋਂ ਮਾਧੋਦਾਸ ਬੈਰਾਗੀ ਨੂੰ ਬੰਦਾ ਸਿੰਘ ਬਣਾ ਕੇ ਤੇ ਹਿੰਦੁਸਤਾਨ ਦੇ ਵੱਲ ਪੰਜਾਬ ਦੇ ਵੱਲ ਤੋਰਿਆ ਕਲਗੀਧਰ ਪਾਤਸ਼ਾਹ ਮਹਾਰਾਜ ਨੇ, ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦੇ ਕੇ ਤੇ ਸਤਿਗੁਰ ਸੱਚੇ ਪਾਤਸ਼ਾਹ ਹਜੂਰ ਸਾਹਿਬ ਦੀ ਧਰਤੀ ਤੇ ਦੱਖਣ ਦੇ ਵਿੱਚ ਜੋਤੀ ਜੋਤ ਸਮਾ ਜਾਂਦੇ। ਬੇਅੰਤ ਘਟਨਾਵਾਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਜੀਵਨ ਦੇ ਵਿੱਚ ਦੇਖਣ ਨੂੰ ਆਉਂਦੀਆਂ। ਬੇਅੰਤ ਘਟਨਾਵਾਂ ਤੋਂ ਸਿੱਖਿਆ ਲਈਆਂ ਜਾ ਸਕਦੀਆਂ, ਘਟਨਾਵਾਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਜਿਸ ਤਰ੍ਹਾਂ ਅੱਲਾ ਯਾਰ ਖਾਂ ਯੋਗੀ ਨੇ ਜ਼ਿਕਰ ਕੀਤਾ ਕਿ ਇੱਕ ਬੂੰਦ ਸਮੁੰਦਰ ਦਾ ਪਰਲਾ ਕਿਨਾਰਾ ਨਹੀਂ ਦੇਖ ਸਕਦੀ, ਉਰਲਾ ਗਹਿਰਾਈ ਨਹੀਂ ਵਾਜ ਸਕਦੀ, ਪਰ ਇੱਕ ਚੀਜ਼ ਜ਼ਰੂਰ ਕਰ ਸਕਦੀ ਆ ਕਿ ਜਿਹੜੀ ਬੂੰਦ ਏ ਉਹ ਸਮੁੰਦਰ ਦੇ ਵਿੱਚ ਸਮਾ ਸਕਦੀ। ਬਸ ਆਹੀ ਜੀਵਨ ਦੀ ਸਿੱਖਿਆ ਹੈ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਜੀਵਨ ਉਹਨੂੰ ਵਾਚੀਏ, ਉਹਨੂੰ ਸਮਝੀਏ ਤੇ ਸਤਿਗੁਰੂ ਦੀ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰੀਏ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨੀਆਂ ਬੇਨਤੀਆਂ ਪ੍ਰਵਾਨ ਭੁੱਲਾ ਚੁੱਕਾ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।